सत श्री अकाल जगबाणी टीवी वेख रहे सारे ही दर्शकों का प्रोग्राम नेता जी सत श्री अकाल च स्वागत है। अज असी पहुंचे हाँ विधानसभा हलका जलंधर कैंट विखे जिथों के विधायक ने हॉकी ओलंपियन प्रगट सिंह उन्हां दे नाल जिथे असी उन्हां दी निजी जिंदगी दे बारे गलबात करांगे उत्थे ही सियासी पहलुओं ते भी उन्हां दे नाल चर्चा की जाएगी। आओ चलते हैं तो मिलते हैं प्रगट सिंह होरां नूं। अच्छा बड़े पॉलिटिशियन नूं मिलिया परमात्मा की दया नाल बड़े इंटरव्यू करन दा मौका मिलिया। सत जाणियो मैं जदों एंट्री कर रहा सी तां प्रोग्राम दा नाम नेता जी सत श्री अकाल है। पहली बार मैनूं इह महसूस होया भी शायद थानूं मैं नेता जी कह के नाम बुलावां सबका पुलिस ऑफिसर या नेता जी नहीं बेसिकली देखो हर बंदे दा एक किरदार हुंदा। मैं तो लोक दिलों के नेड़े रहना चाहना क्योंकि ग्राउंड लैवल की गल करिए रियलिटी च रहीए आप भी बहुता उस लैवल पर ना होइए तो लोगों भी उदा का महसूस ना कराइए भी पता नहीं ये किहड़ी अलग चीज़ है। बिल्कुल। सो इस करके मैनू ऐ लगता है कि जिहड़ा आदमी का किरदार है वह सिंपल होना चाहिए ते जिहड़ी गल ठीक हो सकती उहनूं ठीक कह दईए जिहड़ी गल गलत हो सकती उहनूं। मैं कहा अज दे दौर च सब तों वड्डी खासियत है जे तुसीं सही नूं सही ते गलत नूं गलत कहण दा मादा रखो। मैनूं लगदा भी लोंग टर्म ते इहदे चंगे फायदे हुंदे आ। पॉलिटिक्स च वैसे वैक्यूम रहि नहीं गिआ हुण है तां सही नूं सही कहण दा सही तों सही कहण दा ते इह अज बहुत वड्डा इक इशू बण गिआ। वैसे देखो साडे समाज दी विडंबना भी सच नूं सच ते झूठ नूं झूठ कहण लई भी डरना पैंदा डरना पैंदा ਨਿੱਜੀ ਮਫਾਦ ਸ਼ਾਇਦ ਪਾਸੇ ਰੱਖਣੇ ਪੈਂਦੇ ਕਰੀਅਰ ਪਾਸੇ ਰੱਖਣਾ ਹਾਂ ਕਰੀਅਰ ਉਹ ਐਕਚੁਅਲੀ ਕੀ ਹੁੰਦਾ ਕਿ ਉਹਨੂੰ ਕਿਤੇ ਨਾ ਕਿਤੇ ਇਹ ਕਿਹਾ ਜਾਂਦਾ ਵੀ ਇਹ ਰਿਬੈਲ ਹੈ ਰਿਬੈਲ ਹੈ। ਅੱਛਾ ਉਹ ਪਤਾ ਨਹੀਂ ਹੁਣ ਮੈਨੂੰ ਤਾਂ ਇਹ ਨਹੀਂ ਸਮਝ ਆਈ ਅੱਜ ਤੱਕ ਵੀ ਮੈਂ ਕਿਉਂ ਰਿਬੈਲ ਹੋ ਜਾਂਦਾ ਕਿਉਂਕਿ ਜਦ ਕਿ ਅਸੀਂ ਘਰੇ ਵੀ ਬੈਠ ਕੇ ਆਪਾਂ ਜਦੋਂ ਕੋਈ ਛੋਟੀ ਤੋਂ ਛੋਟੀ ਗੱਲ ਵੀ ਕਰਦੇ ਹਾਂ ਇੱਕ ਦੂਸਰੇ ਨਾਲ ਸਲਾਹ ਤਾਂ ਕਰਦੇ ਹਾਂ ਸਲਾਹ ਤਾਂ ਕਰਦੇ ਹਾਂ ਪਰ ਅਨਫੋਰਚੁਨੇਟਲੀ ਸਾਡੇ ਸਿਸਟਮ ਦੇ ਵਿੱਚ ਸਲਾਹ ਵਾਲੀ ਗੱਲ ਕਿਤੇ ਰਹਿ ਨਹੀਂ ਗਈ। ਬਿਲਕੁਲ ਸਹੀ। ਇਸ ਮਸਲੇ 'ਤੇ ਆਪਾਂ ਲੰਬੀ ਚੌੜੀ ਵਾਰਤਾ ਕਰਨੀ ਹੈ। ਬ੍ਰੇਕਫਾਸਟ 'ਤੇ ਬੈਠੇ ਹਾਂ ਸ਼ੁਰੂ ਕਰੋ ਤੁਸੀਂ ਰੂਟੀਨ ਕੀ ਰਹਿੰਦਾ ਫਿਰ ਤੁਹਾਡਾ? ਰੂਟੀਨ ਮੈਂ ਕਹਿ ਲਓ ਸਵੇਰੇ 5:30 ਉੱਠ ਕੇ ਅੱਛਾ ਅਤੇ ਅੱਧਾ ਕੁ ਘੰਟਾ ਤਿਆਰ ਤਿਉਰ ਹੋ ਕੇ ਪਹਿਲਾਂ ਅੱਧਾ ਪੌਣਾ ਘੰਟਾ ਯੋਗਾ ਕਰ ਲਈਦਾ। ਅੱਛਾ। ਫਿਰ ਮੈਂ PAP 1.5 ਘੰਟਾ ਲਾਇਆ ਉਹਨਾਂ ਫਿਰ 8:30 ਮੈਂ ਲਗਭਗ ਤਿਆਰ ਹੋ ਕੇ ਬਾਹਰ ਕਿਉਂਕਿ ਪਿੰਡਾਂ ਵਾਲੇ ਥੋੜ੍ਹਾ ਜਿਹਾ ਪਹਿਲਾਂ ਆ ਜਾਂਦੇ ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਕੋਈ ਬੰਦਾ ਬਾਹਰ ਵੇਟ ਨਾ ਕਰੇ ਕਿਉਂਕਿ ਉਹਨੇ ਗਾਂਹ ਕਿਤੇ ਜਾਣਾ ਹੁੰਦਾ। ਬਿਲਕੁਲ। ਅਤੇ ਉਦੋਂ ਗਾਂਹ ਬੇਸਿਕਲੀ ਬ੍ਰੇਕਫਾਸਟ ਵਗੈਰਾ ਕਰਕੇ ਫਿਰ ਮੈਂ ਸ਼ਹਿਰ ਵਾਲੇ ਕਿਉਂਕਿ 10:15 ਆਉਂਦੇ ਆ ਇਹ ਥੋੜ੍ਹੇ ਜਿਹੇ ਲੇਟ ਵਾਲੇ ਹੁੰਦੇ ਆ ਫਿਰ ਮੈਂ 1.5 ਘੰਟਾ ਜਿੰਨਾ ਵੀ ਹੁੰਦਾ ਲੱਗ ਜਾਂਦਾ ਅਤੇ ਉਹਦੇ ਤੋਂ ਬਾਅਦ ਫਿਰ ਮੇਰੇ 2-2.5 ਘੰਟੇ ਪਿੰਡਾਂ 'ਚ ਹੁੰਦੇ ਆ। ਜੀ ਤੁਹਾਡਾ ਪ੍ਰਗਟ ਸਿੰਘ ਜੀ ਪੋਲੀਟੀਸ਼ੀਅਨ ਵਾਲੇ ਪਾਸੇ ਝੁਕਾ ਕਿਵੇਂ ਹੋ ਗਿਆ? ਇੱਕ ਸਪੋਰਟਸਮੈਨ ਵੈਲ ਐਸਟੈਬਲਿਸ਼ਡ ਨੋ ਡਾਊਟ ਕਿ ਸਰਕਮਸਟਾਂਸਿਸ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਕਈ ਵਾਰ ਨਾ ਕਿ ਬਹੁਤ ਵੱਡੇ ਕਿਰਦਾਰ ਵਾਲਾ ਬੰਦਾ ਜਦੋਂ ਸਿਆਸਤ 'ਚ ਆਉਂਦਾ ਤਾਂ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਹਿੰਦੇ ਕਿ ਡਿਮੋਸ਼ਨ ਹੋ ਜਾਂਦੀ ਆ। ਤੁਸੀਂ ਇਸ ਪਾਸੇ ਨੂੰ ਕਿਵੇਂ ਆਏ? ਸਿਆਸਤ ਨੂੰ ਮੰਨਿਆ ਜਾਂਦਾ ਜਿਵੇਂ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਹੈ ਤੁਹਾਡਾ ਸਬੱਬ ਕਿਵੇਂ ਬਣਿਆ? ਸਰਕਮਸਟਾਂਸਿਸ ਬਣ ਗਿਆ। ਐਕਚੁਅਲੀ ਮੈਂ ਡਾਇਰੈਕਟਰ ਸਪੋਰਟ ਸੀਗਾ ਜੀ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਬੇਸਿਕਲੀ ਪੋਲੀਟਿਕਸ ਲਿਆਂਦਾ ਜੀ ਅਤੇ ਇਹ ਆ ਵੀ ਥੈਂਕ ਯੂ ਉਹ ਗੱਲ ਖੁੱਲ੍ਹੀ ਕਰਨ ਦੀ ਥੋੜ੍ਹੀ ਜਿਹੀ ਆਦਤ ਹੈਗੀ ਆ ਉਹ ਕਈ ਵਾਰੀ ਕਈ ਜਗ੍ਹਾ 'ਤੇ ਸੂਟ ਨਹੀਂ ਕਰਦੀ ਸੂਟ ਨਹੀਂ ਕਰਦੀ ਉਹ ਫਿਰ ਹਾਲਾਤ ਇਹੋ ਜਿਹੇ ਬਣ ਗਏ ਵੀ ਉਹ ਇੱਕ ਡਿਫਰੈਂਟ ਟਰਨ ਜੀ। ਮੈਂ ਸ਼ੁਰੂਆਤ ਬਚਪਨ 'ਚ ਲੈ ਕੇ ਜਾਣਾ ਚਾਹੂੰਗਾ ਹਾਕੀ ਵਾਲੇ ਪਾਸੇ ਝੁਕਾ ਕਿਵੇਂ ਹੋਇਆ? ਹਾਕੀ ਤਾਂ ਪਿੰਡ 'ਚ ਸ਼ੌਂਕ ਸੀਗਾ ਕਿਉਂਕਿ ਸਾਡਾ ਉਹਨਾਂ ਦਿਨਾਂ ਦੇ ਵਿੱਚ
आई एम टॉकिंग अबाउट क्योंकि मैं 65 बॉर्न हाँ 9-10 साल का सीगा जदों 75 वाला वर्ल्ड कप उदों मेरा ख्याल है भी साढ़े पिंड का हर बंदा जड़ा चाहे वह खेडता सी चाहे नहीं खेडता सी जड़ा हाकी की ग्राउंड जाता सी खेडन वाले खेडते सी देखण वाले देखते सी पिंड कि थोड़ा आही मिठापुर इतने मिठापुर राइट तो जदों साढ़े छोटे तो छोटे मैच भी होंगे तो पिंड वाले सारे सपोर्ट करना आते होंगे क्योंकि मैनू लगता भी उदों एंटरटेनमेंट का जां इह एंगल कोई बहुता है नहीं सीगा तो जिहदा फिर नैट रिजल्ट यह निकलता सीगा भी वह साडा एंटरटेनमेंट भी सी वो एक्सरसाइज भी सी तो वह हौली हौली प्रोफेशन दे विच भी जिहड़ा हौली हौली कन्वर्ट हो गया। ओके फादर या फैमिली दी सपोर्ट भी सीगी इस मसले च उन्हां दी सोच सीगी भी हाँ प्रगट नूं नहीं इस मसले च कोई एक्चुअली की सीगा कि पिंड दे बच्चे सारे खेडदे सी तां मैं भी खेडदा सी इनफैक्ट उन्हां नूं तां इह हुंदा सी भी साडे नाल पट्ठे पुट्ठे नहीं पवांदा इह थोड़ा बहुता क्योंकि हर पेरेंट्स नूं मैं कल्ला ही सीगा तो हर पेरेंट्स नूं इह हुंदा भी यार माड़ा मोटा हाथ ना हाथ वटावे तो मैं खैर जिन्ना सीगा वह करदा सीगा बट उन्हां नूं इह आस हुंदी सी कि वध करे इह तो हॉकी नूं अल्टीमेटली हौली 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 कदों कह लो कि मैं 17.5 साल का सी जदों इंडिया टीम च आ गया बिल्कुल तो खैर इन्हों पता नहीं सीगा मैनू भी नहीं पता सीगा मैं भी क्यों कह दवा कि मैं बहुत पता सी उदों सोच सी कि भी ओलंपियन बन जाना तो नहीं उदों तो नहीं हजे क्योंकि इट वॉज टू अर्ली तो कदों महसूस होने लग्या कि हाँ प्रगट यार हुण आपां राइज कर गए हैं जो मैं इंडिया टीम च आया 83 च मैं पहला एक्चुअली मैं पहला प्लेयर से जो पहला सीनियर इंडिया टीम च आया बाद सबसीक्वेंटली जूनियर च आया नहीं तो नॉर्मली जूनियर चो सीनियर चाहते हैं बिल्कुल सो वो एक समा सीगा ते उदे तो बाद 85 च थोड़ी जी उस लैवल की क्योंकि पहला तो एज ए नॉर्मल प्लेयर पर 85 च एक चैंपियंस ट्रॉफी हुई सी पर्थ दे विच उदे विच मेरा एक फील्ड गोल हो गया जी ਉਹਦੇ 'ਚ ਅਸੀਂ ਜਰਮਨ ਦਾ 5-5 ਡਰਾਅ ਖੇਡੇ ਸੀਗੇ ਜੀ ਇੱਕ ਸ਼ਾਇਦ ਮੈਲਬਰਨ 'ਚ ਵੀ ਸੀ ਤੁਸੀਂ ਜਦੋਂ ਪੂਰੀ ਟੀਮ ਨੂੰ ਕੱਟ ਕੇ ਗੋਲ ਕੀਤਾ ਪਰਥ ਸੀ ਪਰਥ ਦੇ ਵਿੱਚ ਸੀ ਅਤੇ ਉਹਦੇ ਤੋਂ ਬਾਅਦ ਫਿਰ ਫੁੱਲ ਫਲੈਜ ਰਿਕੋਗਨਾਈਜੇਸ਼ਨ ਜਿਹੜੀ ਅੱਛਾ ਪਰਿਵਾਰ ਬਾਰੇ ਥੋੜ੍ਹਾ ਤਫਸੀਲ ਕਰ ਦਿਓ ਕਿ ਕੌਣ ਕੌਣ ਫੈਮਿਲੀ 'ਚ ਹੈ ਮੇਰੀ ਸਿਸਟਰ ਹੈ ਉਹ ਵਿਆਹੀ ਹੈ ਬੇਸਿਕਲੀ ਆਦਮਪੁਰ ਅਦਰਵਾਈਜ਼ ਉਹ ਨਿਊਜ਼ੀਲੈਂਡ ਰਹਿੰਦੇ ਆ ਅਤੇ ਵਾਈਫ ਹੈ ਬੇਟਾ ਆ ਬੇਟੀ ਆ ਅਤੇ ਪੇਰੈਂਟਸ ਹੈ ਔਰ ਬੇਟਾ ਬੇਟੀ ਕੀ ਕਰਦੇ ਬੇਟੇ ਨੇ ਸਿਵਲ ਇੰਜੀਨੀਅਰਿੰਗ ਕੀਤੀ ਸੀ ਇੱਥੋਂ ਉਸ ਤੋਂ ਬਾਅਦ ਕੈਨੇਡਾ ਤੋਂ ਮਾਸਟਰਸ ਕੀਤੀ ਆ ਅਤੇ ਹੁਣ ਕੈਨੇਡਾ ਹੀ ਆ ਓਕੇ ਬੇਟੀ ਨੇ ਆਰਕੀਟੈਕਚਰ ਕੀਤੀ ਸੀ ਨਿਊਜ਼ੀਲੈਂਡ ਤੋਂ ਅਤੇ ਫਿਲਹਾਲ ਸਾਡੇ ਕੋਲ ਹੈ ਬਟ ਉਹਨੇ ਵੀ ਮਾਸਟਰਸ ਕਰਨੀ ਹੈਗੀ ਆ ਜਾਂ ਉਹ ਨਿਊਜ਼ੀਲੈਂਡ ਤੋਂ ਕਰੂਗੀ ਜਾਂ ਕੈਨੇਡਾ ਤੋਂ ਕਰੂਗੀ ਪਿਤਾ ਪੁਰਖੀ ਕਿੱਤਾ ਤੁਹਾਡਾ ਕੀ ਸੀਗਾ ਖੇਤੀ ਸੀ ਖੇਤੀ ਛੋਟਾ ਜਿਹਾ ਜ਼ਿਮੀਂਦਾਰ ਪਰਿਵਾਰ ਮਿੱਠਾਪੁਰੀ ਜਿਹੜੀ ਆ ਉਹ ਖੇਤੀ ਖੁਤੀ ਬਜ਼ੁਰਗ ਕਰਦੇ ਸੀਗੇ ਤੁਸੀਂ ਨਾਲ ਉਦੋਂ ਕਰਦੇ ਰਹੇ ਹਾਂ ਮੈਂ ਕਰਦਾ ਰਿਹਾ ਬਿਲਕੁਲ ਕਰਦਾ ਤੁਹਾਡੀ ਫਾਦਰ ਨਾਲ ਟਿਊਨਿੰਗ ਕਿਵੇਂ ਸੀ ਬਤੌਰ ਸਨ ਨਹੀਂ ਬਿਲਕੁਲ ਵਧੀਆ ਫਸਟ ਕਲਾਸ ਉਦੋਂ ਛੋਟੇ ਹੁੰਦਿਆਂ ਕਾਰੋਬਾਰ ਕਰਦਾ ਸਿਸਟਮ ਪੱਠੇ ਪੁੱਠੇ ਵੱਢਣ ਦਾ ਮੌਕਾ ਮਿਲਿਆ ਬਿਲਕੁਲ ਮਿਲਿਆ ਪੱਠੇ ਵੱਢਣ ਦਾ ਮੌਕਾ ਵੀ ਮਿਲਿਆ ਖੂਹ ਹੱਕਣ ਦਾ ਮੌਕਾ ਵੀ ਮਿਲਿਆ ਪੱਠੇ ਕੁਤਰਨ ਦਾ ਮੌਕਾ ਵੀ ਮਿਲਿਆ ਅੱਛਾ ਅਤੇ ਫਿਰ ਉਹਨਾਂ ਨੇ ਜਦੋਂ ਬਾਜਰਾ ਬੂਜਰਾ ਪੱਕਿਆ ਹੁੰਦਾ ਸੀਗਾ ਅਤੇ ਉਹਨੇ ਰੁੱਗ ਥੋੜ੍ਹਾ ਜਿਹਾ ਚੰਗਾ ਲਾ ਦੇਣਾ ਵੀ ਦੇਖਾਂ ਤੇਰੇ 'ਚ ਜਾਨ ਜੂਨ ਹੈਗੀ ਆ ਐਕਚੁਅਲੀ ਪਿੰਡਾਂ 'ਚ ਉਦੋਂ ਇਹੀ ਗੱਲ ਬੇਸਿਕਲੀ ਹੁੰਦੀ ਸੀਗੀ ਅਤੇ ਥੋੜ੍ਹੀ ਟਿਊਨਿੰਗ ਮਾਤਾ ਜੀ ਨਾਲ ਜ਼ਿਆਦਾ ਸ਼ਾਨਦਾਰ ਸੀ ਜਾਂ ਫਾਦਰ ਨਾਲ ਐਕਚੁਅਲੀ ਸਖ਼ਤ ਦੋਨੇ ਹੀ ਸੀ ਅੱਛਾ ਹਾਂ ਸਖ਼ਤ ਤਾਂ ਦੋਨੇ ਪਰ ਮਾਤਾ ਬੇਸਿਕਲੀ ਹਾਕੀ ਖਿਡਾਉਣ 'ਚ ਮਾਤਾ ਦਾ ਰੋਲ ਸੇਵਾ ਕੌਣ ਕਰਦਾ ਸੀ ਤੁਹਾਡੀ ਜ਼ਿਆਦਾ ਦੂਜੀ ਸੇਵਾ ਨਹੀਂ ਸੇਵਾ ਦੋਨੇ ਸਾਂਝੀ ਜਿਹੀ ਹੋ ਜਾਂਦੀ ਸੀਗੀ ਅਸਲੀ ਗੱਲ ਹੈ ਕੋਈ ਬਹੁਤ ਅਪਰਚੁਨਿਟੀ ਨਹੀਂ ਸੀ ਐਵੇਂ ਮੈਂ ਕਹਿ ਦਵਾਂ ਰਾਈਟ ਤੁਸੀਂ ਤੁਹਾਡੀ ਐਜੂਕੇਸ਼ਨ ਫਿਰ ਕਿੱਥੋਂ ਸਾਰੀ ਮੇਰੀ ਮਿੱਠਾਪੁਰ ਪਹਿਲਾਂ ਪ੍ਰਾਇਮਰੀ ਸਕੂਲ ਫਿਰ ਹਾਈ ਸਕੂਲ ਫਿਰ ਮੈਂ ਇੱਕ ਸਾਲ ਸਪੋਰਟਸ ਸਕੂਲ ਅਤੇ ਉਹਦੇ ਤੋਂ ਅੱਗੇ ਖਾਲਸਾ ਕਾਲਜ ਜਲੰਧਰ ਸਕੂਲ ਤੋਂ ਲੈ ਕੇ ਕਾਲਜ ਤੱਕ ਕੋਈ ਦਿੱਲੀ ਦਾ ਯਾਰ ਰਿਹਾ ਹੋਵੇ ਮਤਲਬ ਹਾਂ ਯਾਰ ਇਹ ਪੱਕਾ ਆੜੀ ਆ ਮੇਰਾ ਸ਼ੁਰੂ ਤੋਂ ਬਚਪਨ ਦਾ ਚਾਈਲਡਹੁੱਡ ਫਰੈਂਡ ਜਿਹਨੂੰ ਆਪਾਂ ਕਹਿੰਦੇ ਬੇਸਿਕਲੀ ਅਸੀਂ 3 ਜਣੇ ਸੀਗੇ ਇੱਕ ਰਵਿੰਦਰ ਮੁੰਡਾ ਇੱਕ ਇੰਗਲੈਂਡ 'ਚ ਹੈਗਾ ਰਵਿੰਦਰ ਪਵਾਰ ਇੱਕ ਬੀਰਾ ਸੀ ਸਾਡਾ ਅਸੀਂ ਬੇਸਿਕਲੀ 3 ਕਲਾਸਮੇਟ ਵੀ ਸੀਗੇ ਅੱਛਾ ਜੀ
ਅਤੇ ਇੱਕ ਸਤਪਾਲ ਸਿੰਘ ਅਸੀਂ ਬੇਸਿਕਲੀ ਚਲੋ ਸਕੂਲ 'ਚ ਵੀ ਅਤੇ ਕਾਲਜ 'ਚ ਵੀ ਲਗਭਗ ਕਿਉਂਕਿ ਹਾਕੀ ਦਾ ਹੀ ਸਰਕਲ ਸੀਗਾ ਉਹ ਹੌਲੀ ਹੌਲੀ ਜਿਹੜਾ ਪ੍ਰਮੋਟ ਹੁੰਦਾ ਗਿਆ ਅਤੇ ਇਹ ਬੇਸਿਕਲੀ ਉਦੋਂ ਦੇ ਇਹ ਸੁਭਾਅ ਕਿਵੇਂ ਦਾ ਤੁਹਾਡਾ ਛੋਟੇ ਹੁੰਦੇ ਸੁਭਾਅ ਮੈਨੂੰ ਲੱਗਦਾ ਲੜਾਈ ਹਜੇ ਵੀ ਹੈਗੀ ਆ ਪੁਰਾਣਾ ਇਤਿਹਾਸ ਤਾਂ ਥੋੜਾ ਗਰਮ ਬੋਲਦਾ ਹੀ ਆ ਹਾਂ ਨਹੀਂ ਗਰਮ ਐਕਚੁਲੀ ਮੇਰੀ ਲੌਜਿਕ ਦੀ ਲੜਾਈ ਹੁੰਦੀ ਆ ਮੇਰੀ ਇਲੌਜੀਕਲ ਲੜਾਈ ਮੈਂ ਕਦੀ ਕਰਦਾ ਨਹੀਂ ਹਰ ਬੰਦੇ ਨੂੰ ਡਿਊ ਰਿਸਪੈਕਟ ਦਿੰਦਾ ਹਰ ਲੈਵਲ 'ਤੇ ਉਹਨੂੰ ਜਾਣ ਦੀ ਕੋਸ਼ਿਸ਼ ਕਰਦਾ ਵੀ ਨਹੀਂ ਯਾਰ ਇਹ ਠੀਕ ਨਹੀਂ ਹੈਗਾ ਇਹ ਆਪਣੇ ਲਈ ਠੀਕ ਨਹੀਂ ਸਮਾਜ ਲਈ ਠੀਕ ਨਹੀਂ ਫਿਰ ਜੇ ਉਹ ਨਹੀਂ ਇਸ ਗੱਲ 'ਤੇ ਆਉਂਦਾ ਤਾਂ ਫਿਰ ਉਹਨੂੰ ਸਾਫ਼ ਸਾਫ਼ ਕਹਿ ਸਾਫ਼ ਸਾਫ਼ ਕਹਿ ਦੇਣਾ ਮੈਂ ਕੋਈ ਯਾਦਗਾਰ ਪੁੱਛ ਰਿਹਾ ਸੀ ਕੋਈ ਬਚਪਨ ਦੀ ਕੋਈ ਯਾਦ ਇਹੋ ਜਿਹੀ ਜਿਹੜੀ ਸਾਂਝੀ ਕਰਨੀ ਚਾਹੂੰ ਕਾਲਜ ਟਾਈਮ ਦੀ ਜਾਂ ਕੁਛ ਹੋਰ ਪਲੇਅਰ ਤਾਂ ਬਹੁਤ ਸ਼ਰਾਰਤੀ ਵੀ ਬਹੁਤ ਹੁੰਦੇ ਆ ਜਿਵੇਂ ਨਵਜੋਤ ਖਰਾਂ ਤੋਂ ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹਰਭਜਨ ਆਪਣੇ ਬਹੁਤ ਕਿੱਸੇ ਸਾਂਝੇ ਕਰਦੇ ਆ ਨਹੀਂ ਦੇਖੋ ਐਕਚੁਲੀ ਦੇਖੋ ਪਲੇਅਰ ਸ਼ਰਾਰਤੀ ਤਾਂ ਹੁੰਦਾ ਇਹ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਪਰ ਮੈਨੂੰ ਲੱਗਦਾ ਮੈਨੂੰ ਇਹ ਸੱਚ ਕੋਈ ਬਹੁਤ ਜ਼ਿਆਦਾ ਇੱਦਾਂ ਦਾ ਮੌਕਾ ਮਿਲਿਆ ਨਹੀਂ ਕਿਉਂਕਿ ਘਰੋਂ ਵੀ ਪਹਿਲਾਂ ਜੇ ਕਿਤੇ ਟੀਚਰ ਨੇ ਕੁੱਟ ਦੇਣਾ ਤਾਂ ਘਰੋਂ ਵੀ ਉੱਨੀ ਕੁੱਟ ਪੈਣੀ ਉਹ ਇਸ ਕਰਕੇ ਜ਼ਿਆਦਾ ਪੈਂਦੀ ਸੀਗੀ ਵੀ ਮੇਰੇ ਬਜ਼ੁਰਗ ਦੇ ਦੋਸਤ ਸੀ ਇੱਕ ਹੈੱਡ ਮਾਸਟਰ ਦਲਜੀਤ ਸਿੰਘ ਅੱਛਾ ਉੱਥੇ ਸਭ ਤੋਂ ਪਹਿਲਾਂ ਕਲਾਸ 'ਚ ਮੈਨੂੰ ਕੁੱਟ ਪੈਣੀ ਉਹਨੇ ਕਹਿਣਾ ਵੀ ਕਲਾਸ ਸਾਰੀ ਭਾਵੇਂ ਫੇਲ ਹੋ ਜਾਵੇ ਮੇਰੇ ਯਾਰ ਦਾ ਮੁੰਡਾ ਫੇਲ ਨਹੀਂ ਹੋਣਾ ਚਾਹੀਦਾ ਅੱਛਾ ਉਹ ਫਿਰ ਘਰੇ ਕਨਵੇ ਹੋ ਜਾਣਾ ਵੀ ਇਹਨੇ ਅੱਜ ਇਹ ਕੰਮ ਨਹੀਂ ਕੀਤਾ ਅੱਛਾ ਬਾਪੂ ਨੇ ਵੀ ਡਾਂਗ ਫੜ ਲੈਣੀ ਅੱਛਾ ਉਦੋਂ ਉਹ ਤੂਤ ਦੀ ਸੋਟੀ ਜੀ ਹੁੰਦੀ ਸੀ ਸਾਲੀ ਉਹ ਸੱਟ ਬੜੀ ਲੱਗਦੀ ਸੀ ਉਹਦੀ ਉਹ ਬਸ ਉਹਦੇ ਕਰਕੇ ਮੈਨੂੰ ਲੱਗਦਾ ਵੀ ਪੜ੍ਹਾਈ ਪੜੂਈ ਵੀ ਠੀਕ ਹੋ ਗਈ ਸਪੋਰਟਸਮੈਨ ਦਾ ਵੈਸੇ ਤਾਂ ਗੇਮ ਤੋਂ ਵੱਡਾ ਕੋਈ ਸ਼ੌਂਕ ਹੋ ਨਹੀਂ ਸਕਦਾ ਪਰ ਮੈਂ ਪਿੱਛੇ ਕੁਛ ਬੁੱਕਸ ਵਗੈਰਾ ਵੇਖ ਰਿਹਾ ਤੁਹਾਡੇ ਲਿਟਰੇਰੀ ਵੀ ਹੋ ਪੜ੍ਹਨ ਦਾ ਸ਼ੌਂਕ ਰੱਖਦੇ ਹੋ ਮੈਂ ਜਿਹੜਾ ਵਾਧੂ ਸਮਾਂ ਉਹਦੇ 'ਚ ਜ਼ਿਆਦਾਤਰ ਖੈਰ ਮੈਂ ਦੋ ਤਿੰਨ ਬੰਦਿਆਂ ਨੂੰ ਸੁਣਦਾ ਇੱਕ ਰਜਨੀਸ਼ ਓਸ਼ੋ ਨੂੰ ਇੱਕ ਜੱਗੀ ਵਾਸਦੇਵ ਇੱਕ ਸੰਤ ਸਿੰਘ ਮਸਕੀਨ ਮਤਲਬ ਤਿੰਨ ਚਾਰ ਡਿਫਰੈਂਟ ਸਫੀਰ ਜਿਨ੍ਹਾਂ ਦੀ ਲਾਈਫ ਦਾ ਤਜਰਬਾ ਹੈਗਾ ਮੈਂ ਉਹਨਾਂ ਨੂੰ ਸੁਣਦਾ ਫਿਰ ਸਮੇਂ ਸਮੇਂ 'ਤੇ ਕੋਈ ਨਾ ਕੋਈ ਕਿਤਾਬ ਵੀ ਜ਼ਰੂਰ ਕਿਉਂਕਿ ਆਹ ਲੋਕਡਾਊਨ ਦੇ ਵਿੱਚ ਖਾਸ ਕਰਕੇ ਕੋਵਿਡ ਨੇ ਬੜਾ ਮਾਹੌਲ ਚੇਂਜ ਕੀਤਾ ਮਾਹੌਲ ਚੇਂਜ ਕੀਤਾ ਪਰ ਮੈਨੂੰ ਕਿਤੇ ਨਾ ਕਿਤੇ ਰੀਇਨਵੈਂਟ ਕਰਨ ਦਾ ਮੌਕਾ ਵੀ ਮਿਲਿਆ ਤੁਸੀਂ ਉਸ ਸਮੇਂ ਨੂੰ ਯੂਟੀਲਾਈਜ਼ ਕੀਤਾ ਕਿਉਂਕਿ ਬਹੁਤੇ ਤਾਂ ਬੰਦੇ ਚਲੋ ਕ੍ਰਿਬ ਕਰਦੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਬਲੈਸਿੰਗ ਵੀ ਹੈਗੀ ਆ ਬੰਦੇ ਨੂੰ ਆਪਣੇ ਆਪ ਨੂੰ ਦੇਖਣ ਨੂੰ ਸੋਚਣ ਨੂੰ ਸੰਗੀਤ ਵਗੈਰਾ ਵੀ ਸੁਣਦੇ ਹੋ ਫਿਲਮਾਂ ਫੁਲਮਾਂ ਜਾਂ ਸੰਗੀਤ ਮੈਂ ਜ਼ਿਆਦਾ ਤਾਂ ਬੇਸਿਕਲੀ ਕਲਾਸੀਕਲ ਨੁਸਰਤ ਵਗੈਰਾ ਜ਼ਿਆਦਾ ਪਾਕਿਸਤਾਨੀ ਚਾਹੇ ਗੁਲਾਮ ਅਲੀ ਹੈ ਪਰਵੇਜ਼ ਮਹਿੰਦੀ ਹੈ ਇਹ ਸਾਰੇ ਹੀ ਬੇਸਿਕਲੀ ਤੁਹਾਡੀਆਂ ਅਤੇ ਕਿੱਕੀ ਢਿੱਲੋਂ ਦੀਆਂ ਇਹ ਹੈਬਿਟਸ ਮੈਚ ਕਰਦੀਆਂ ਮੈਂ ਉਹਨਾਂ ਦੇ ਨਾਲ ਸੀ ਬੀਤੇ ਦਿਨ ਉਹ ਵੀ ਕਹਿ ਰਹੇ ਕਹਿੰਦੇ ਮੈਨੂੰ ਨੁਸਰਤ ਬਹੁਤ ਸ਼ਾਨਦਾਰ ਇਹ ਛੋਟੀ ਜੀ ਬੇਸਿਕਲੀ ਤਾਂ ਇਹ ਹੋਇਆ ਵੀ 90 ਵਰਲਡ ਕੱਪ ਸੀਗਾ ਜੀ ਲਾਹੌਰ ਦੇ ਵਿੱਚ ਅਤੇ ਚਲੋ ਮੈਂ ਸ਼ੌਂਕ ਤਾਂ ਪਹਿਲਾਂ ਵੀ ਰੱਖਦਾ ਸੀ ਕਿਉਂਕਿ ਪਾਕਿਸਤਾਨ ਨਾਲ ਜਦੋਂ ਵੀ ਮੈਚ ਮੂਚ ਹੁੰਦੇ ਸੀਗੇ ਅਤੇ 90 ਵਰਲਡ ਕੱਪ ਦੇ ਵਿੱਚ ਇੱਕ ਸਾਈਂ ਜੀ ਹੈਗੇ ਆ ਲਾਹੌਰ ਉਹ ਚਲੋ ਹਾਕੀ ਕਰਕੇ ਮੇਰੇ ਕਿਤੇ ਨਾ ਕਿਤੇ ਉਹਨਾਂ ਨਾਲ ਚੰਗਾ ਸਹਿਚਾਰ ਅੱਛਾ ਉੱਥੇ ਸਾਰੇ ਕਲਾਕਾਰ ਵਗੈਰਾ ਆਉਂਦੇ ਸੀਗੇ ਅਤੇ 90 ਵਰਲਡ ਕੱਪ 'ਚ ਸਾਈਂ ਜੀ ਦਾ ਸੁਨੇਹਾ ਭੇਜਿਆ ਆਇਆ ਵੀ ਸ਼ੌਕ ਸ਼ੂਕ ਸਰਦਾਰ ਸਾਹਿਬ ਕਾਹਦਾ ਆ ਮੈਂ ਤਾਂ ਉੱਦਾਂ ਕਹਿਤਾ ਮੈਂ ਕਿਹਾ ਜੀ ਤੁਹਾਡੇ ਜਿਹੜੇ ਕਲਾਕਾਰ ਆ ਵੀ ਇਹਨਾਂ ਨੂੰ ਸੁਣਨ ਦਾ ਸ਼ੌਕ ਆ ਅਤੇ ਕਹਿੰਦੇ ਸਮਾਂ ਕਿਹੜਾ ਕੁ ਹੁੰਦਾ ਮੈਂ ਕਿਹਾ ਵੀ ਸ਼ਾਮ ਨੂੰ 5:30 ਤੋਂ ਲੈ ਕੇ ਡਿਨਰ ਦੇ ਵਿਚਾਲੇ ਅਤੇ ਉਹ ਉਦੋਂ ਅਗਲੇ ਦਿਨ ਹੀ 5:30 ਦਰਵਾਜ਼ਾ ਕਿਸੇ ਨੇ ਨੌਕ ਕੀਤਾ ਮੇਰੇ ਖਿਆਲ ਉਹ ਲਾਹੌਰ ਦੇ ਵਿੱਚ ਜਿਹੜਾ 5-star ਹੋਟਲ ਹੈ ਨਾ ਵਾਰਗੀ ਕਿ ਕਿਹੜਾ ਉਹ ਉਹਦੇ ਵਿੱਚ ਅਸੀਂ ਠਹਿਰੇ ਹੋਏ ਸੀ ਸਾਰੀਆਂ ਟੀਮਾਂ ਉਹਦੇ ਠਹਿਰੀਆਂ ਹੋਈਆਂ ਸੀ ਅਤੇ ਮੈਂ ਜਦੋਂ ਦਰਵਾਜ਼ਾ ਖੋਲ੍ਹਿਆ ਅਤੇ ਇੱਕ ਮੋਟਾ ਜਿਹਾ ਬੰਦਾ ਕਹਿੰਦਾ ਜੀ ਵੀ ਮੈਨੂੰ ਨਾ ਚੀਜ਼ ਨੂੰ ਨੁਸਰਤ
कहते हैं तो साई जी ने जिम्मेवारी लाई सी भी सरदार साहब को कुछ ना कुछ सुना के आना। अच्छा वो चलो फिर उदो अगले दिन परवेज़ मेहंदी, उदो अगले दिन गुलाम अली, उदो अगले दिन अताउल्ला खान, मांगे मोती मिले मांगे मिले। रोज़ शाम नू रोज़ शाम नू एक बारी उन्होंने फिर वो तो बाद फिर चलो एक परसनल टच जहा हो गया। तो बाद जो ये लाहौर बस गई हैगी वाजपाई वाली जी, उदो आदेश प्रताप ने मैनू कहा, मैं भी उस बस के बीइंग ए स्पोर्ट्समैन मैं जाने मिलया सी, तो मैं कहते यार इतने के कोई फिर मैं पॉलिटिशियन वगैरह को मिलना चाहना आदेश प्रताप। मैं खैर साई जी ने गल की, वो कहते आ जाओ यार। उन्हें फिर पांच सत्त पॉलिटिशियन तो पांच सत्त कलाकार, क्योंकि उन्होंने मानता बेसिकली जिदा अपने पंजाबियों च मानता होंगी है मानता सी, तो उन्हें फिर शाम को उत्थे महफिल मुफिल सजाई। नाले तो आदेश प्रताप मेरे वालों देखे भी यार ये पाकिस्तान के भी इदा की गल। सो चलो ये कई बार थोड़ा जिमें मैं बाकी स्पोर्ट्समैन के इंटरव्यूज किए हैं सुने, वो कहें भी सब तो ज़्यादा रौला पैंदा कहें जो मैच परफॉर्मेंस ज़्यादा शानदार होगी तो मुड़के कहें माइक पर जाके फिर बोलना होंगे तो उत्थे कहें अंग्रेजी का कीड़ा बहुत ज़्यादा मुड़के अड़ जाता। थोड़े नाल कोई इस तरह का कौड़ा मिठा तजर्बा होया भी अंग्रेजी वाले पासों हाथ किवें सीगा? मैं कहां बहुत चंगा पर प्रॉब्लम नहीं कभी आई। काफ़ी मुल्क तुसी ट्रैवल किए, सब तो शानदार मुल्क केड़ा लग्या? देखो मैनू लगता कि जिदा देखो लोग बेसिकली जिते लोग चंगे होंगे आ सोसाइटी दे एक बेसिक पैरामीटर चंगे होंगे आ तो लगता कि यार इतने बेसिकली जड़िया परफेक्ट चीज़ा है। न्यूजीलैंड जड़ा स्विट्जरलैंड है जहाँ मैं दो चीज़ा जड़िया शायद उतों के एनवायरमेंट करके भी लोगों के डिसिपलिन करके। वैसे तो हॉलैंड भी लोग बहुत डिसिपलिन आ, वो थोड़े वर्गे सुभा दे हॉलैंड वाले जो डच है हजे जर्मन जोड़े है वो थोड़े जा सनकी है, लेकिन हॉलैंड वाले जोड़े आ वो बड़े फ्रेंडली आ। सो अच्छा कैनेडा भी अपनी जगह अपनी जगह। तुसी निजी तौर पर किहड़ियां शख्सियतां तो प्रभावित है हो या सीखते हो आइडल मनते हो? सिंगल ना एक्चुअली मैं कई फील्ड दे विच रहा। कई फील्ड तुसी नो डाउट के सांझे तौर पर जेकर दो तीन शख्सियतों का नाम लेना हो चाहे स्पोर्ट्समैन हो कोई साहित्यकार। देखो पोलिटिकली तो देखो मैं बेसिकली प्रभावित किया कामरेड हरकिशन सिंह सुरजीत और मेरे फादर इन लॉ सी सरदार दरबारा सिंह। ये दो बेसिकली मैं बंदे हमेशा हिंदुस्तान की या पंजाब की गल करते ही सुने। नवजोत सिद्धू के नाल नेड़ता बीइंग ए स्पोर्ट्समैन बनी या पहला तो जान पछाण हैगी सी? पहली मुलाकात कदों सी? जदों बेसिकली देखो क्रिकेट ते हॉकी ऑलमोस्ट 83 तो पहला पहला एको जी सी जी। तो साढ़े जोड़े कैंप से वो नैशनल स्टेडियम लगते सी क्रिकेट का बार इन्हों का ट्रेनिंग दे नैट नुट लगे होंगे सके तो असी कई बार इन्होंने साढ़े ना अंदर ट्रेनिंग करना जाना क्योंकि कपिल देव ये सारे ही साढ़े ना ट्रेनिंग करते होंगे सके। तो उदे तो बाद फिर जो इन्होंने ट्रेनिंग असी हाकी की खत्म कर लेनी यानी क्रिकेट की कर लेनी तो बाद उ कंटीन से जो भी ब्रैड आमलेट तो दुधा दूजा तीजा उदों तो लैके ऑनवर्ड ऑन एंड ऑफ क्योंकि होंगे की आ क्योंकि ये भी बिजी होंगे सी असी भी बेसिकली मैं भी क्योंकि 83 च इंडिया टीम च आ गया 83 चो लैके 98 तक 15 साल क्योंकि असी जो उदो कैंप वगैरह लगते होंगे सी उदों ही मेनली इकट्ठे होंगे सी। उस तो बाद सिलसिला फिर हौली हौली नहीं हौली हौली ऑन एंड ऑफ तो बेसिकली पता ही आ भी अच्छा कित पटियाले भी मिल लेना कित दिल्ली भी मिल लेना कित अदरवाइज भी मिल लेना क्योंकि पहली इलैक्शन के नवजोत उदो मेरे कागज़ भी दाखिल करवा आया क्योंकि बीइंग ए स्पोर्ट्समैन डेफिनेटली थोड़ा कित ना कि वध इंट्रैक्शन तो होंगी आ। मैं सब तो पहला तो अंकल नाल ही गल करनी चाहूँगा। अंकल बेटे ने बहुत तरक्की की है कई कई खित्या काम किया, की महसूस करते हो?
ਅਸੀਂ ਮਹਿਸੂਸ ਬਹੁਤ ਚੰਗਾ ਕਰਦੇ ਹਾਂ। ਇੱਦਾਂ ਦੇ ਬੱਚੇ ਘਰ ਘਰ ਥੋੜ੍ਹੋ ਜੰਮਦੇ ਆ। ਇਹ ਬਹੁਤ ਸਾਨੂੰ ਤਰੱਕੀ ਇਹਨੇ ਕਰਕੇ ਦਿਖਾ ਦਿੱਤੀ ਸਾਡੀ ਸੁਰਤ ਦੇ ਵਿੱਚ, ਬਹੁਤ ਕੰਮ ਚੰਗੇ ਕੀਤੇ ਨੇ। ਨਿੱਕੇ ਹੁੰਦਿਆਂ ਕਿਵੇਂ ਸੀਗੇ ਮਤਲਬ ਸੁਭਾਵਿਕ ਤੌਰ 'ਤੇ? ਹੁਣ ਤਾਂ ਥੋੜ੍ਹੇ ਬੜੇ ਠੰਡੇ ਸੁਭਾਅ ਦੇ ਹੋ ਗਏ ਆ, ਖੇਡ ਦੇ ਦੌਰਾਨ ਵੀ ਕਾਫੀ ਸਰਗਰਮ ਠੰਡਾ ਸੀ। ਅੱਛਾ, ਪਹਿਲਾਂ ਤੋਂ ਠੰਡਾ ਹੀ ਸੀਗਾ, ਘਰ ਦਾ ਕੰਮ ਵੀ ਕਰਨਾ ਅਤੇ ਖੇਡਣਾ ਜ਼ਰੂਰ, ਹਾਕੀ ਹੁੱਕੀ ਜਾਂਦਾ ਸੀ ਖੇਡਣ। ਅੱਛਾ, ਉਹ ਪ੍ਰਗਟ ਜੀ ਦੱਸਦੇ ਕਹਿੰਦੇ ਵੀ ਮੇਰੀ ਸੇਵਾ ਬਹੁਤ ਹੋਈ ਤੁਹਾਡੇ ਵੱਲੋਂ ਵੀ ਅਤੇ ਮਾਤਾ ਜੀ ਵੱਲੋਂ ਵੀ। ਉਹ ਸੇਵਾ ਫਿਰ ਬੱਚਿਆਂ ਦੀ ਕਰਨੀ ਪੈਂਦੀ ਆ। ਵਧੀਆ, ਮਾਤਾ ਜੀ ਸਤਿ ਸ਼੍ਰੀ ਅਕਾਲ। ਮਾਤਾ ਜੀ ਤੁਸੀਂ ਕੀ ਮਹਿਸੂਸ ਕਰਦੇ ਹੋ? ਅਸੀਂ ਤਾਂ ਬਹੁਤ ਚੰਗਾ ਮਹਿਸੂਸ ਕਰਦੇ ਹਾਂ, ਬਹੁਤ ਜ਼ਿਆਦਾ, ਕਹਿ ਹੀ ਨਹੀਂ ਸਕਦੇ, ਦੱਸ ਨਹੀਂ ਸਕਦੇ। ਕਹਿੰਦੇ ਵੀ ਧੀ ਦੀ ਸਾਂਝ ਬਾਪ ਨਾਲ ਜ਼ਿਆਦਾ ਹੁੰਦੀ ਹੈ ਅਤੇ ਪੁੱਤ ਦੀ ਸਾਂਝ ਮਾਂ ਨਾਲ ਜ਼ਿਆਦਾ ਹੁੰਦੀ ਹੈ। ਪ੍ਰਗਟ ਜੀ ਕਹਿੰਦੇ ਵੀ ਬਾਪੂ ਜੀ ਦਾ ਸੁਭਾਅ ਕਾਫੀ ਤੱਤਾ ਸੀਗਾ ਅਤੇ ਫਿਰ ਮਾਂ ਦੇ ਰਾਹੀਂ ਬੰਦਾ ਕਈ ਚੀਜ਼ਾਂ ਕਰਵਾ ਲੈਂਦਾ। ਛੋਟਿਆਂ ਫਿਰ ਕਰਦੇ ਸੀ ਉਹ? ਹਾਂਜੀ ਕਰਦੇ ਸੀ, ਬਿਲਕੁਲ ਕਰਨਾ ਸੀ ਬੱਚੇ ਦੇ ਨਾਲ, ਬੱਚਾ ਇੱਦਾਂ ਦੇ ਕੰਮ ਕਰੇ ਤਾਂ ਆਪਾਂ ਕਿਉਂ ਨਾ ਕਰੀਏ। ਜਦੋਂ ਪੈਦਾ ਹੁੰਦੇ ਆ ਪ੍ਰਗਟ ਸਿੰਘ ਜੀ ਤਾਂ ਤੁਹਾਡੇ ਮਨ 'ਚ ਉਦੋਂ ਸੋਚ ਸੀ ਵੀ ਪ੍ਰਗਟ ਸਿੰਘ ਐਡਾ ਵੱਡਾ ਨਾਮ ਬਣ ਜੂਗਾ? ਨਹੀਂ ਜੀ, ਸੀਗੀ ਸੋਚ, ਸੀਗੀ, ਇੱਦਾਂ ਨਹੀਂ ਸੀ ਸੋਚ ਸੀ, ਜੇ ਮੇਰਾ ਕਿਸੇ ਨੇ ਹੱਥ ਹੁੱਥ ਦੇਖਣਾ ਤਾਂ ਉੱਥੇ ਉਹ ਮੈਨੂੰ ਦੱਸਦੇ ਹੁੰਦੇ ਜ਼ਰੂਰ। ਛੋਟੇ ਹੁੰਦਿਆਂ ਦੀ ਕੋਈ ਸ਼ਰਾਰਤ ਜਾਂ ਤੁਹਾਨੂੰ ਕੋਈ ਗੱਲ ਯਾਦ ਹੋਵੇ? ਅੱਜ ਤਾਂ ਥੋੜ੍ਹੀ ਜਿਹੀ ਕਰਦਾ ਸੀ, ਇਹ 'ਚ ਕੋਈ ਸ਼ੱਕ ਨਹੀਂ। ਕਿੱਦਾਂ ਦੀਆਂ ਸ਼ਰਾਰਤਾਂ? ਸ਼ਰਾਰਤ ਤਾਂ ਕੁਛ ਵੀ ਸੀ ਕਰਦਾ, ਬਸ ਹਿਲਤ ਕਰਨੀ ਹੈ ਵੀ ਜਿਹੜਾ ਕੰਮ ਕਰਨਾ ਅਸੀਂ ਕਰਨਾ ਹੀ ਆ। ਇੰਨੀ ਜਿਹਦੀ ਬਹੁਤ ਸੀ ਤੇ ਮਾੜੀ ਮਾੜ ਕੋਈ ਇਹੋ ਜਿਹੀ ਆਦਤ ਕਹਿ ਲਓ ਵੀ ਜਿਹਦੇ ਤੋਂ ਰੋਜ਼ ਸੇਵਾ ਹੋ ਜਾਂਦੀ ਸੀ? ਨਹੀਂ, ਰੋਜ਼ ਨਹੀਂ ਸੀ ਹੁੰਦੀ, ਝੂਠ ਨਹੀਂ ਬੋਲਣਾ, ਰੋਜ਼ ਨਹੀਂ ਸੀ ਹੁੰਦੀ, ਹੈਂ, ਕਿਸੇ ਕਿਸੇ ਦਿਨ ਤਾਂ ਹੋ ਹੀ ਜਾਂਦੀ ਨਾ। ਬਾਪੂ ਜੀ ਕਾਲਜ ਪੜ੍ਹਦੇ ਆ, ਮੁੰਡਿਆਂ ਦੇ ਲਾਂਭੇ ਲੂੰਬੇ ਕਈ ਵਾਰੀ ਆਉਣ ਲੱਗ ਪੈਂਦੇ ਆ ਅਤੇ ਪ੍ਰਗਟ ਹੋਰਾਂ ਦਾ ਕਦੀ ਲਾਂਭਾ ਆਇਆ? ਹਾਂਜੀ, ਨਾ ਨਾ ਨਾ, ਲਾਂਭਾ ਨਹੀਂ ਆਇਆ ਕਦੀ, ਕਦੀ ਵੀ ਨਹੀਂ ਆਇਆ। ਨਹੀਂ ਕੋਈ ਲੜਾਈ ਝਗੜਾ? ਨਹੀਂ, ਘੜਾ ਕਰਦਾ ਨਹੀਂ ਕਿਸੇ ਨਾ, ਬਹੁਤ ਸੁਭਾਅ ਠੰਡਾ ਸੀ। ਬੇਟੀ ਮੌਜੂਦ ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਬੇਟੀ ਦੀ ਬਾਪ ਨਾਲ ਟਿਊਨਿੰਗ ਬੜੀ ਜ਼ਬਰਦਸਤ ਹੁੰਦੀ ਹੈ, ਤੁਹਾਡਾ ਫਾਦਰ ਨਾਲ ਕਿਸ ਤਰ੍ਹਾਂ ਦਾ ਰਿਲੇਸ਼ਨ? ਮੇਰੇ ਲਈ ਉਹ ਆਈਡਲ ਨੇ। ਮੋਸਟਲੀ ਲੋਕਾਂ ਨੂੰ ਬਾਹਰ ਜਾ ਕੇ ਦੇਖਣਾ ਪੈਂਦਾ ਕਿ ਅਸੀਂ ਕਿਸੇ ਨੂੰ ਆਪਣਾ ਗੋਡ ਬਣਾਈਏ, ਆਈਡਲ ਬਣਾਈਏ, ਬਟ ਮੈਂ ਲੱਕੀ ਹਾਂ ਕਿ ਮੇਰੇ ਲਈ ਘਰ ਹੀ ਉਹ ਬੰਦਾ ਹੈਗਾ ਜਿਹਨੂੰ ਮੈਂ ਆਪਣਾ ਆਈਡਲ, ਆਪਣਾ ਗੋਡ ਅਤੇ ਗਾਈਡੈਂਸ ਲਈ ਜਿਹਦੇ ਕੋਲ ਜਾ ਸਕਾਂ। ਡਿਮਾਂਡਸ ਪੂਰੀਆਂ ਹੁੰਦੀਆਂ? ਪੂਰੀਆਂ ਹੁੰਦੀਆਂ, ਹਾਂਜੀ ਹਾਂਜੀ ਹੁੰਦੀਆਂ, ਜਿਹੜੀ ਜਿਹੜੀ ਜੈਨੂਇਨ ਹੋਵੇ ਉਹ ਹੁੰਦੀ, ਜਿਹੜੀ ਨਹੀਂ ਹੋਣ ਵਾਲੀ ਹੁੰਦੀ ਉਹ ਸਮਝਾਇਆ ਜਾਂਦਾ ਕਿ ਇਹ ਨਹੀਂ ਹੋਣੀ, ਕਿਉਂ ਨਹੀਂ ਹੋਣੀ, ਕਿੱਦਾਂ ਹੋਣਾ। ਪੰਜਾਬੀ ਫੈਮਿਲੀ 'ਚ ਰਿਸਟ੍ਰਿਕਸ਼ਨਸ ਬੜੀਆਂ ਹੁੰਦੀਆਂ, ਬੜੀਆਂ ਪਾਬੰਦੀਆਂ ਬੇਟੀਆਂ 'ਤੇ ਲੱਗਦੀਆਂ, ਸਾਡਾ ਕਹਿ ਲਓ ਇਹ ਦੌਰ ਹੀ ਇਸ ਤਰ੍ਹਾਂ ਦਾ ਜਾਂ ਸਾਡੇ ਪਰਿਵਾਰਾਂ 'ਚ ਚੀਜ਼ਾਂ ਚੱਲਦੀਆਂ ਆ ਰਹੀਆਂ। ਤੁਹਾਨੂੰ ਇਸ ਤਰ੍ਹਾਂ ਦਾ ਕਦੀ ਸਾਹਮਣਾ ਕਰਨਾ ਪਿਆ ਕਿ ਫਾਦਰ ਇਹ ਅਲਾਓ ਨਹੀਂ ਕਰਦੇ, ਦੂਸਰੀ ਚੀਜ਼ ਮਦਰ ਅਲਾਓ ਕਰਦੇ ਆ, ਫਾਦਰ ਨਹੀਂ ਕਰਦੇ? ਨਹੀਂ, ਇੱਦਾਂ ਤਾਂ ਕੁਛ ਨਹੀਂ, ਇਨਫੈਕਟ ਕਾਫੀ ਫਰੀਡਮ ਮੈਨੂੰ ਮਿਲੀ ਆ ਇਨ ਟਰਮਸ ਆਫ ਕਿ ਜਿਹੜੀ ਚੀਜ਼ ਦੀ ਲੋੜ ਆ ਉਹ ਕਰਨ ਲਈ ਮੈਨੂੰ ਅਲਾਓ ਕੀਤਾ ਗਿਆ। ਜਿੱਦਾਂ ਮੈਂ ਯੂਨੀਵਰਸਿਟੀ ਲਈ ਬਾਹਰ ਜਾਣਾ ਚਾਹੁੰਦੀ ਸੀ, ਮੈਨੂੰ ਭੇਜਿਆ ਗਿਆ, ਜੋ ਮੈਂ ਪੜ੍ਹਨਾ ਚਾਹੁੰਦੀ ਸੀ ਉਹ ਮੈਨੂੰ ਅਲਾਓ ਕੀਤਾ ਗਿਆ। ਇੱਦਾਂ ਦੀ ਕੋਈ ਗੱਲ ਨਹੀਂ ਕਿ ਮੈਂ ਕੁੜੀ ਹਾਂ ਅਤੇ ਮੈਨੂੰ ਅੰਦਰ ਰਹਿਣਾ ਅਤੇ ਆਹ ਸਭ, ਨਹੀਂ, ਇੱਦਾਂ ਨਹੀਂ। ਜੋ ਪੂਰੀ ਫਰੀਡਮ ਮੈਨੂੰ ਮਿਲਣੀ ਚਾਹੀਦੀ ਸੀ ਅਤੇ ਜੋ ਅੱਜ ਕੱਲ੍ਹ ਦੇ ਸਮਾਜ 'ਤੇ ਜਿੱਥੇ ਆਪਾਂ ਪਹੁੰਚੇ ਹੋਏ ਹਾਂ ਸਭ ਮਿਲਿਆ ਮੈਨੂੰ। ਤੁਹਾਡੇ ਅਤੇ ਫਾਦਰ 'ਚ ਸਿਮਿਲੈਰਿਟੀਜ਼ ਕੀ ਹੈਗੀਆਂ? ਇੰਨੀਆਂ ਤਾਂ ਮੈਨੂੰ ਪਤਾ ਨਹੀਂ, ਬਟ ਆਈ ਥਿੰਕ ਮੈਂ ਵੀ ਸਪੋਰਟਸ ਦੀ ਕਾਫੀ ਸ਼ੌਕੀਨ ਹਾਂ। ਮੈਂ ਲੋਨ ਟੈਨਿਸ ਖੇਡਦੀ ਸੀ ਅਤੇ ਫੁੱਟਬਾਲ ਖੇਡਦੀ ਸੀ, ਸੋ ਇੱਕ ਤਾਂ ਉਹ ਆ ਅਤੇ ਮੈਨੂੰ ਵੀ ਖੇਡਣ ਦਾ ਅਤੇ ਆਹ ਸਭ ਦਾ ਬਹੁਤ ਸ਼ੌਂਕ ਆ ਅਤੇ ਆਈ ਥਿੰਕ ਮੈਂ ਪੇਸ਼ੈਂਟ ਵੀ ਹਾਂ ਇਨ ਅ ਵੇ ਅਤੇ ਕਾਮ, ਅਤੇ ਮੈਨੂੰ ਵੀ ਥੋੜ੍ਹਾ ਇੱਦਾਂ ਦਾ ਸੁਭਾਅ ਮੇਰਾ ਸਿਮਿਲਰ ਆ। ਜਦੋਂ ਅਸੀਂ ਯੰਗ ਹੁੰਦੇ ਹਾਂ, ਕਾਲਜ ਪੜ੍ਹਦੇ ਹਾਂ ਤਾਂ ਸਟੇਟਸ ਬੜਾ ਕਾਊਂਟ ਕਰਦਾ ਬੰਦਾ, ਕਹਿੰਦਾ ਵੀ ਹਾਂ ਮੇਰਾ ਰੁਤਬਾ ਹੋਣਾ ਚਾਹੀਦਾ, ਰਿਸਪੈਕਟ ਹੋਣੀ ਚਾਹੀਦੀ ਆ। ਪ੍ਰਗਟ ਸਿੰਘ ਦੀ ਬੇਟੀ ਹੋਣ ਦੇ ਨਾਤੇ ਸੁਭਾਵਿਕ ਹੈ ਕਿ ਇੱਕ ਫੂੰਫਾਂ ਤਾਂ ਹੋਊਗੀ ਨਾ ਕਾਲਜ 'ਚ ਕਿ ਯਾਰ ਪ੍ਰਗਟ ਦੀ ਬੇਟੀ ਆ, ਤਾਂ ਉਹ ਜਿਹੜੀ ਚੀਜ਼ ਹੈਗੀ ਆ ਉਸ ਰੁਤਬੇ ਨੂੰ ਫਿਰ ਕਿਵੇਂ ਇੰਜੋਏ ਕਰਦੇ ਹੋ? ਮੈਨੂੰ ਨਹੀਂ ਲੱਗਦਾ, ਮੈਂ ਬਹੁਤ ਨੋਰਮਲ ਜੀ ਲਾਈਫ ਕੱਢੀ ਆ ਹੁਣ ਤੱਕ, ਬਟ ਆਈ ਥਿੰਕ ਉਹ ਤੁਹਾਡੀ ਅਪਬ੍ਰਿੰਗਿੰਗ 'ਤੇ ਬਹੁਤ ਮੈਟਰ ਕਰਦਾ। ਜੇ ਤੁਹਾਡੇ ਜਿਹਨੂੰ ਤੁਸੀਂ ਜਿੱਦਾਂ ਪਾਪਾ ਫੋਰ ਦੈਟ ਮੈਟਰ, ਜੇ ਉਹ ਹੰਬਲ ਆ ਤਾਂ ਅਸੀਂ ਵੀ ਆਟੋਮੈਟਿਕਲੀ, ਸਾਨੂੰ ਵੀ ਪਤਾ ਕਿ ਅਸੀਂ ਹੰਬਲ ਹੀ ਹੋਣਾ। ਪ੍ਰਿਵਿਲੇਜ ਮਿਲਿਆ ਇਸ ਗੱਲ ਦਾ ਕਿ ਪ੍ਰਗਟ ਦੀ ਡਾਟਰ ਹੈ? ਮਿਲਿਆ ਵੀ ਆ, ਨਹੀਂ ਵੀ, ਆਈ ਮੀਨ ਉਹ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਕੋਂਟੈਕਸਟ 'ਚ ਗੱਲ ਕਰ ਰਹੇ ਹਾਂ, ਬਟ ਨਹੀਂ, ਬਹੁਤ ਹੰਬਲ ਬੈਕਗਰਾਊਂਡ ਤੋਂ ਅਤੇ ਬਹੁਤ ਸਿੰਪਲ ਅਤੇ ਨੋਰਮਲ, ਇੱਦਾਂ ਨਹੀਂ ਕੋਈ ਕਿ ਮੈਂ ਕਿਹਦੀ ਕੁੜੀ ਹਾਂ ਜਾਂ ਕੀ ਆ, ਇੱਦਾਂ ਨਹੀਂ ਕਦੀ। ਪਰ ਪਤਾ ਹੈ ਕਿ ਜੇ ਕੋਈ ਲੋੜ ਪਵੇ ਤਾਂ ਪਿੱਛੇ ਬੈਕਅਪ ਹੈਗਾ, ਪਰ ਲੋੜ ਨਹੀਂ ਪਈ ਕਦੀ ਹੰਬਲ ਜਿਹੇ ਬੈਕਗਰਾਊਂਡ ਤੋਂ ਅਤੇ ਹੰਬਲ ਜੀ ਸੋਚ ਦੇ ਨਾਲ। ਫਾਦਰ ਦੀਆਂ ਕੋਈ ਦੋ ਗੁੱਡ ਕੁਆਲਿਟੀਜ਼ ਕੀ ਹੈਗੀਆਂ? ਆਈ ਥਿੰਕ ਉਹ ਬਹੁਤ ਪੇਸ਼ੈਂਟ, ਕਾਮ ਅਤੇ ਕੰਪੋਜ਼ਡ ਅਤੇ ਹੰਬਲ, ਇਹ ਵਨ ਆਫ ਦ ਫਿਊ ਕੁਆਲਿਟੀਜ਼, ਬਾਕੀ ਲਿਸਟ ਤਾਂ ਐਂਡਲੈਸ ਆ, ਬਟ ਇਹ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦੀ ਸੋਸਾਇਟੀ 'ਚ ਬਹੁਤ ਮੈਟਰ ਕਰਦੀਆਂ ਅਤੇ
ਸਾਰਿਆਂ ਕੋਲ ਨਹੀਂ ਆ ਕਿਉਂਕਿ ਆਪਾਂ ਸਾਰੇ ਇੱਕ ਦੌੜ ਦੇ ਵਿੱਚ ਅਤੇ ਰੇਸ ਦੇ ਵਿੱਚ ਪਏ ਹੋਏ ਹਾਂ ਕਿ ਅਸੀਂ ਆਹ ਲੈਣਾ ਆਹ ਕਰਨਾ ਬਟ ਉਹਨਾਂ ਨੂੰ ਇਹ ਨਹੀਂ ਆ ਉਹ ਚਾਹੁੰਦੇ ਕਿ ਮੈਂ ਜੋ ਪੰਜਾਬ ਲਈ ਕਰਾਂ ਅਤੇ ਆਹ ਸਭ ਇਹ ਉਹਨਾਂ ਲਈ ਮੈਟਰ ਕਰਦਾ ਆ ਰੇਸ ਦੇ ਵਿੱਚ ਨਹੀਂ ਪਏ ਸੋ ਇਹ ਆਈ ਥਿੰਕ ਬਹੁਤ ਘੱਟ ਮਿਲਦੀ ਅੱਜ ਕੱਲ੍ਹ ਸੋ ਇਹ ਮੈਂ ਕਹੂੰਗੀ ਕਿ ਸਭ ਤੋਂ ਚੰਗੀ ਆ ਕਹਿੰਦੇ ਜੀ ਬੰਦਾ ਭਾਵੇਂ ਰਾਸ਼ਟਰਪਤੀ ਬਣ ਜਾਵੇ ਪਰ ਜਿਹੜੀ ਹੋਮ ਮਿਨਿਸਟਰੀ ਹੁੰਦੀ ਹੈ ਨਾ ਉਹ ਡਿਪਾਰਟਮੈਂਟ ਉਹਦੇ ਅੰਡਰ ਹੀ ਰਹਿਣਾ ਹੁੰਦਾ ਸੋ ਤੁਸੀਂ ਪ੍ਰਗਟ ਸਿੰਘ ਹੋਰਾਂ ਨੂੰ ਬੀਇੰਗ ਏ ਹਸਬੈਂਡ ਬੀਇੰਗ ਏ ਫਾਦਰ ਕਿਸ ਤਰ੍ਹਾਂ ਵੇਖਦੇ ਹੋ ਵੈਲ ਮੈਂ ਬਹੁਤ ਬਲੈਸਡ ਹੈਗੀ ਹਾਂ ਕਿ ਮੈਨੂੰ ਇੱਕ ਰੋਲ ਮਾਡਲ ਦੇ ਵਿੱਚ ਹੀ ਫਾਦਰ ਪਹਿਲਾਂ ਤਾਂ ਮਿਲੇ ਮੇਰੇ ਜਿਹੜੇ ਫਾਦਰ ਸੀਗੇ ਹੀ ਵਾਜ਼ ਅ ਵੰਡਰਫੁਲ ਬਹੁਤ ਜ਼ਿਆਦਾ ਹਿਊਮਨ ਬੀਇੰਗ ਮਿਲਿਆ ਬੜਾ ਅੱਛਾ ਇੱਕ ਰੋਲ ਮਾਡਲ ਮਿਲਿਆ ਅਤੇ ਉਸ ਤੋਂ ਬਾਅਦ ਸੈਕਿੰਡ ਬਲੈਸਿੰਗ ਇਹ ਹੈ ਕਿ ਪ੍ਰਗਟ ਸਿੰਘ ਵੀ ਉਸੇ ਤਰੀਕੇ ਦੇ ਨਾਲ ਹੀ ਉਹਦੇ ਨਾਲੋਂ ਬੈਟਰ ਇੱਕ ਹਸਬੈਂਡ ਇੱਕ ਫਰੈਂਡ ਬਹੁਤ ਅੱਛੇ ਫਰੈਂਡ ਮਤਲਬ ਚਲੋ ਇੰਨੇ ਸਾਲ ਹੁਣ ਸਾਡੇ ਮੈਰਿਜ ਨੂੰ ਵੀ 29 ਸਾਲ ਹੋ ਗਏ ਉਸ ਤੋਂ ਬਾਅਦ ਤਾਂ ਹੁਣ ਹਸਬੈਂਡ ਦੀ ਬਜਾਏ ਅਸੀਂ ਇਹਨੂੰ ਫਰੈਂਡਸ ਜ਼ਿਆਦਾ ਹੈ ਕੰਪੈਨੀਅਨ ਇੱਕ ਅੱਛਾ ਫਾਦਰ ਇੱਕ ਅੱਛਾ ਬ੍ਰਦਰ ਇੱਕ ਅੱਛਾ ਬੇਟਾ ਮਤਲਬ ਮੈਂ ਜਦੋਂ ਪ੍ਰਗਟ ਵੱਲ ਦੇਖਦੀ ਹਾਂ ਫਿਰ ਮੈਨੂੰ ਲੱਗਦਾ ਹੈ ਕਿ ਮੇਰਾ ਬੇਟਾ ਵੀ ਮਤਲਬ ਜਿਸ ਤਰ੍ਹਾਂ ਇਹ ਆਪਣੇ ਪੇਰੈਂਟਸ ਦੀ ਕਰਦੇ ਨੇ ਜਾਂ ਇਹ ਮੇਰੀ ਕੇਅਰ ਕਰਦੇ ਜਾਂ ਆਪਣੀ ਬੇਟੀ ਦੀ ਕਰਦੇ ਜਾਂ ਸਿਸਟਰ ਦੀ ਕਰਦੇ ਆ ਮੈਨੂੰ ਲੱਗਦਾ ਹੈ ਕਿ ਜੇ ਇਸ ਤਰ੍ਹਾਂ ਦੇ ਬੰਦੇ ਬਣਦੇ ਸ਼ੁਰੂ ਹੋ ਜਾਣ ਤਾਂ ਸਮਾਜ ਨੂੰ ਬਹੁਤ ਸੋਹਣੀ ਸੇਧ ਮਿਲ ਸਕਦੀ ਹੈ ਆਮ ਤੌਰ 'ਤੇ ਔਰਤਾਂ ਦੀ ਇਹ ਬੜੀ ਵੱਡੀ ਸ਼ਿਕਾਇਤ ਹੁੰਦੀ ਹੈ ਕਿ ਟਾਈਮ ਨਹੀਂ ਦੇ ਪਾਉਂਦੇ ਪ੍ਰਗਟ ਜੀ ਤਾਂ ਮੇਰੇ ਖਿਆਲ ਪੂਰੀ ਜ਼ਿੰਦਗੀ ਬਹੁਤ ਬਿਜ਼ੀ ਰਹੀ ਹੈ ਅਤੇ ਸਪੋਰਟਸਮੈਨ ਸੀ ਉਦੋਂ ਵੀ ਟਰੈਵਲ ਕਰਨਾ ਨੌਕਰੀ 'ਤੇ ਵੀ ਜ਼ਿਆਦਾ ਰੁਝਾਨ ਜਦੋਂ ਪੁਲਿਸ 'ਚ ਰਹੇ ਅਤੇ ਹੁਣ ਜਦੋਂ ਪੋਲੀਟੀਸ਼ੀਅਨ ਨੇ ਤਾਂ ਸੁਭਾਵਿਕ ਹੈ ਕਿ ਸਵੇਰੇ 8 ਵਜੇ ਨਿਕਲ ਜਾਣਾ ਆਉਣਾ ਨਹੀਂ ਆਉਣਾ ਕੋਈ ਗਰੰਟੀ ਨਹੀਂ ਹੈ ਤੁਹਾਡੀ ਕਦੀ ਇਹ ਸ਼ਿਕਾਇਤ ਰਹੀ ਨਹੀਂ ਵੈਸੇ ਤਾਂ ਚਲੋ ਕਿਉਂਕਿ ਜਿਸ ਤਰ੍ਹਾਂ ਦਾ ਪ੍ਰੋਫੈਸ਼ਨ ਚੂਜ਼ ਕੀਤਾ ਸਪੈਸ਼ਲੀ ਆ ਪੋਲੀਟਿਕਸ ਦੇ ਵਿੱਚ ਡੈਫੀਨੇਟਲੀ ਇਹ ਕਿ 24/7 ਤੁਹਾਨੂੰ ਬਿਜ਼ੀ ਰਹਿਣਾ ਪੈਂਦਾ ਸਮਾਜ ਨੂੰ ਕਰਨਾ ਪੈਂਦਾ ਪਰ ਲੱਕੀਲੀ ਪ੍ਰਗਟ ਉਹਦੇ ਵਿੱਚੋਂ ਵੀ ਸਮਾਂ ਕੱਢ ਕੇ ਜਦੋਂ ਦਿੰਦੇ ਸਾਨੂੰ 100% ਸਮਾਂ ਦੇ ਦਿੰਦੇ ਨੇ ਫੈਮਿਲੀ ਨੂੰ ਜਾਂ ਮੈਨੂੰ ਪੂਰਾ ਸਮਾਂ ਦਿੰਦੇ ਆ ਪਲੱਸ ਮੇਰੇ ਖਿਆਲ ਦੇ ਨਾਲ ਮੈਂ ਵੀ ਇੱਕ ਪੋਲੀਟੀਕਲ ਬੈਕਗਰਾਊਂਡ ਤੋਂ ਹੋਣ ਕਰਕੇ ਇੰਟਰਸਟ ਸਾਂਝੇ ਹੈ ਸੋ ਮੈਂ ਉਸ ਚੀਜ਼ ਨੂੰ ਅੰਡਰਸਟੈਂਡ ਵੀ ਕਰਦੀ ਹਾਂ ਉਹਨੂੰ ਟਰਾਈ ਕਰਦੀ ਕਿ ਕੰਪਲੀਮੈਂਟ ਕਰਾਂ ਅਤੇ ਇਹਨਾਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਾਂ ਬੇਸ਼ੱਕ ਇੰਟਰਸਟ ਸਾਂਝੇ ਹੈ ਪਰ ਕਦੇ ਡਿਫਰੈਂਸ ਆਫ ਓਪੀਨੀਅਨ ਹੋਇਆ ਜੇ ਹੋਇਆ ਤਾਂ ਕਿਹੜੀਆਂ ਗੱਲਾਂ 'ਤੇ ਜ਼ਿਆਦਾ ਹੁੰਦਾ ਪੋਲੀਟੀਕਲੀ ਵੈਸੇ ਸਾਡਾ ਦੋਨਾਂ ਦਾ ਹੋ ਜਾਂਦਾ ਹੈ ਮੇਰਾ ਮੈਂ ਥੋੜ੍ਹੀ ਜਿਹੀ ਆਊਟਸਪੋਕਨ ਅਤੇ ਥੋੜ੍ਹਾ ਜਿਹਾ ਕਹਿ ਲਓ ਕਿ ਜਿਸ ਤਰ੍ਹਾਂ ਟਿਪੀਕਲ ਪੋਲੀਟੀਸ਼ੀਅਨ ਹੁੰਦੇ ਆ ਨਾ ਕਿ ਥੋੜ੍ਹੇ ਵਾਈਬ੍ਰੈਂਟ ਇੱਧਰੋਂ ਵੀ ਜੱਫੀ ਪਾਈ ਉੱਧਰ ਵੀ ਪਰ ਕਿ ਥੋੜ੍ਹੇ ਜਿਹੇ ਕਾਮ ਕੰਪੋਜ਼ਡ ਅਤੇ ਉਹ ਮੈਨੂੰ ਲੱਗਦਾ ਹੁੰਦਾ ਕਿ ਥੋੜ੍ਹੇ ਜਿਹੇ ਖੁੱਲ੍ਹੋ ਤੁਸੀਂ ਪੋਲੀਟੀਸ਼ੀਅਨ ਹੈ ਇੱਦਾਂ ਕਰਨਾ ਚਾਹੀਦਾ ਆ ਪਰ ਫਿਰ ਜਦੋਂ ਮੈਂ ਹੁਣ ਜਿਸ ਤਰ੍ਹਾਂ ਦਾ ਹਾਲਾਤ ਹੋ ਰਹੇ ਨੇ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਜਦੋਂ ਦੂਸਰੇ ਕੰਟਰੀਜ਼ ਨਾਲ ਕੰਪੈਰੀਜ਼ਨ ਕਰਦੇ ਸਪੈਸ਼ਲੀ ਆ ਪੈਂਡੈਮਿਕ ਦੇ ਵਿੱਚ ਅਤੇ ਫਿਰ ਲੱਗਦਾ ਕਿ ਜਿਹੜੇ ਪ੍ਰਗਟ ਵਰਗੇ ਬੰਦੇ ਮੇਰੇ ਖਿਆਲ ਦੇ ਨਾਲ ਪੋਲੀਟਿਕਸ ਵਿੱਚ ਜ਼ਿਆਦਾ ਇੱਦਾਂ ਦੀ ਸੋਚ ਦੇ ਬੰਦੇ ਚਾਹੀਦੇ ਕਿਉਂਕਿ ਸਾਨੂੰ ਕੰਸਟਰਕਟਿਵ ਚੀਜ਼ਾਂ ਚਾਹੀਦੀਆਂ ਸਾਨੂੰ ਗੱਲਾਂ 'ਤੇ ਜੱਫੀਆਂ ਨਹੀਂ ਚਾਹੀਦੀਆਂ ਫਿਰ ਲੱਗਦਾ ਹੈ ਕਿ ਨਹੀਂ ਵੀ ਇਹ ਠੀਕ ਹੈ ਮਤਲਬ ਮੇਰਾ ਥੋੜ੍ਹਾ ਜਿਹਾ ਬਬਲ ਹੈ ਉਹ ਥੋੜ੍ਹੀ ਕੁ ਦੇਰ ਲਈ ਚੰਗਾ ਲੱਗਦਾ ਪਰ ਅਲਟੀਮੇਟਲੀ ਇੱਦਾਂ ਦੀ ਸੋਚ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਪ੍ਰਗਟ ਸਿੰਘ ਜੀ ਸਭ ਤੋਂ ਪਹਿਲਾਂ ਜਿਹੜਾ ਤਤਕਾਲੀ ਅਤੇ ਪੱਖ ਦਾ ਮਸਲਾ ਹੈ ਕਿਸਾਨੀ ਬਿੱਲਾਂ ਵਾਲਾ ਮਸਲਾ ਹੈ ਓਪੋਜੀਸ਼ਨ ਕੈਪਟਨ ਸਾਹਿਬ ਕਹਿ ਰਿਹਾ ਹੈ ਕਿ ਮੈਂ ਸਭ ਤੋਂ ਵੱਡਾ ਤੀਰ ਮਾਰਿਆ ਪਰ ਓਪੋਜੀਸ਼ਨ ਕਹਿੰਦੇ ਆ ਕਿ ਇਟਸ ਜਸਟ ਏ ਪੋਲੀਟੀਕਲ ਫਾਰਮੈਲਿਟੀ ਵਿਦ ਦੀ ਕੰਸੈਂਟ ਆਫ BJP ਨਹੀਂ ਕੋਈ ਇੱਦਾਂ ਦੀ ਗੱਲ ਨਹੀਂ ਹੈ ਦੇਖੋ ਇਹ ਹੁਣ ਅਕਾਲੀ ਦਲ ਚਾਹੇ ਆਪ ਵਾਲੇ ਬਾਹਰ ਆਣ ਕੇ ਜੋ ਮਰਜ਼ੀ ਕਹੀ ਜਾਣਾ ਮਤਲਬ ਉੱਥੇ ਤਾਂ ਇਹਨਾਂ ਨੇ ਇੱਦਾਂ ਦੀ ਪ੍ਰੋਜੈਕਸ਼ਨ ਕੀਤੀ ਵੀ ਇਦੋਂ ਵਧੀਆ ਕੁਛ ਹੋ ਹੀ ਨਹੀਂ ਸਕਦਾ ਜਾਂ ਤਾਂ ਇਹਨਾਂ ਦੀ ਅਵੇਅਰਨੈਸ ਨਹੀਂ ਹੈਗੀ ਜਾਂ ਇਹ ਪੜ੍ਹਦੇ ਨਹੀਂ ਹੈਗੇ ਜਾਂ ਫਿਰ ਅੰਦਰ ਕੁਛ ਹੋਰ ਕਹਿੰਦੇ ਆ ਬਾਹਰ ਕੁਛ ਹੋਰ ਕਹਿੰਦੇ ਆ ਕਿਉਂਕਿ ਉਸ ਸਰਕਮਸਟਾਂਸਿਸ ਦੇ ਵਿੱਚ ਮੈਨੂੰ ਲੱਗਦਾ ਵੀ ਜੋ ਕੁਛ ਹੋ ਸਕਦਾ ਸੀ ਦੇਖੋ ਵੈਸੇ ਤਾਂ ਜੇ ਆਪਾਂ ਇਹਨੂੰ ਲੀਗਲ ਐਂਗਲ ਨਾਲ ਦੇਖੀਏ ਇਹਦੀ ਕੋਈ ਰੈਲੀਵੈਂਸੀ ਬਹੁਤ ਵੱਡੀ ਹੈ ਨਹੀਂ ਹੈ ਨਹੀਂ ਉਹ ਇਸ ਕਰਕੇ ਹੈ ਨਹੀਂ ਕਿਉਂਕਿ ਜਦੋਂ ਗਵਰਨਮੈਂਟ ਆਫ ਇੰਡੀਆ ਨੇ ਸਾਡੀ ਪਾਰਲੀਮੈਂਟ ਨੇ ਉਹ ਜਿਹੜੇ ਬਿੱਲ ਪਾਸ ਕਰ ਦਿੱਤੇ ਅਤੇ ਉਹਦੇ ਤੋਂ ਬਾਅਦ ਸਟੇਟ ਬਿੱਲਾਂ ਦਾ ਕੋਈ ਬਹੁਤ ਜ਼ਿਆਦਾ ਰੈਲੀਵੈਂਸ ਨਹੀਂ ਰਹਿ ਜਾਂਦੀ ਲੇਕਿਨ ਉਹਦੇ ਵਿੱਚ ਇੱਕ ਮੈਸੇਜ ਜ਼ਰੂਰ ਹੈਗਾ ਵੀ ਪੰਜਾਬ ਇਸ ਇਸ਼ੂ 'ਤੇ ਇਕੱਠਾ ਹੁਣ ਪੋਲੀਟੀਕਲੀ ਅਕਾਲੀ ਦਲ ਨੂੰ ਇਹ ਗੱਲ ਸੂਟ ਕਰਦੀ ਨਹੀਂ ਕਰਦੀ ਚਲੋ ਆਪਾਂ ਉਹਦੇ 'ਤੇ ਮੈਂ ਬਹੁਤੀ ਗੱਲ ਕੈਪਟਨ ਸਾਹਿਬ ਤੋਂ ਸੰਤੁਸ਼ਟ ਹੋ ਹੁਣ ਤੁਸੀਂ ਇਸ ਮਸਲੇ ਨਹੀਂ ਇਸ ਗੱਲ ਲਈ ਤਾਂ ਦੇਖੋ ਇਸ ਗੱਲ ਲਈ ਇਹ ਮੈਨੂੰ ਲੱਗਦਾ ਇਦੋਂ ਹੋਰ ਕੋਈ ਬੈਸਟ ਜੇ ਕੋਈ ਹੋਰ ਇੱਕ ਦੋ ਕਲੋਜ਼ ਚੇਂਜ ਹੋ ਸਕਦੀਆਂ ਤਾਂ ਭਾਵੇਂ ਹੋ ਸਕਦੀਆਂ ਮੰਨ ਲਓ ਕਈ ਕਹਿੰਦੇ ਜੀ ਅਤੇ ਇਹਦੇ ਤਾਂ ਜੀ 3 ਸਾਲ ਦੀ ਸਜ਼ਾ ਹੀ ਆ 5 ਸਾਲ ਦੀ ਜਾਂ 7 ਸਾਲ ਦੀ ਕਿਉਂ ਨਹੀਂ ਅੱਛਾ ਮੇਰੇ ਕਹਿਣ ਦਾ ਮਤਲਬ ਗੱਲ ਆਪਾਂ ਭਜਾਉਣ ਦੀ ਤਾਂ ਨਹੀਂ ਕਰਨੀ ਹੁਣ ਕੋਈ ਹੱਲ ਹੁੰਦਾ ਦਿਸਦਾ ਤੁਹਾਨੂੰ ਰਾਸ਼ਟਰਪਤੀ ਨੂੰ ਮਿਲਣ ਚੱਲੇ ਕੈਪਟਨ ਸਾਹਿਬ ਜਾਣਾ ਤੁਸੀਂ ਵੀ ਨਾਲ ਕਿ ਨਹੀਂ ਅਸੀਂ ਵੀ ਜਾਵਾਂਗੇ ਜ਼ਰੂਰ ਜਾਵਾਂਗੇ ਬਟ ਮੈਨੂੰ ਹਜੇ ਤੱਕ ਜਿੰਨਾ ਚਿਰ ਗਵਰਨਮੈਂਟ ਇਹਦੇ 'ਤੇ ਸਟੈਂਡ ਜਿਹੜਾ ਆ ਦੇਖੋ ਡੈਮੋਕ੍ਰੇਸੀ ਦੇ ਵਿੱਚ ਡਿਸਕਸ਼ਨ ਲਈ ਹਮੇਸ਼ਾ ਜਗ੍ਹਾ ਰਹਿੰਦੀ ਆ ਹੋਣਾ ਚਾਹੀਦਾ ਡਾਇਲੋਗ 'ਚੋਂ ਸਿੱਟੇ ਨਿਕਲਦੇ ਹੈਗੇ ਆ
मैं ये भी समझदा हाँ भी जिहड़ी डाइवर्सीफिकेशन की पंजाब नूं जरूरत हैगी आ क्योंकि साढ़े पानी का जो हाल हो गया आने वाला समा साढ़े लिए बहुता चंगा नहीं है पर मैं सूबे दियां सरकारां नूं भी इसलिए जिम्मेवार ठहराउणा भी असी डाइवर्सीफिकेशन लई बहुत कुछ किया नहीं है जिहड़ा सानूं करन दी जरूरत सी एक्चुअली तां किसान नूं एजुकेट करन दी भी जरूरत हैगी सी किसान नूं समें दा हाणी बनाउण दी भी जरूरत सी बहुत सारे किसान फार्मर भी हैगे प्रगट सिंह जी हिरदे परिवर्तन क्यों हो जांदा है सियासत च आ के उहनां नूं समस्यावां क्यों नहीं जापदियां किस तरह मैं किसानी के पक्ष तो मैं गल करा बहुत सारे मेरे ख्याल 90% जो पॉलिटिशियन है फार्मर बैकग्राउंड तो असली गल है देखो जो पॉलिटिशियन है ना मैनू ऐ लगता वह बह के काम करन च विश्वास घट रखते हैं क्योंकि जिन्ना चर असी बह के काम नहीं करते उस समस्या समझते नहीं है उस समस्या की डिस्कशन नहीं करते उस समस्या ब्यूरोक्रैट्स यह नहीं कहते भी यदि एग्जीक्यूशन असी करनी हैगी क्योंकि पॉलिटिशियन तो मैनू लगता व्यावह भोगों ची रेंगे लैक ऑफ नॉलेज भी है स्टडी लैक ऑफ नॉलेज लैक ऑफ नॉलेज भी आ लैक ऑफ कमिटमेंट भी आ एक्चुअली एक माहौल बन जाता पंजाब का मैनू ए लगता भी माहौल योजा बनया आ भी मैनू हूँ अज भी बहुते मिनिस्टर अपने ऑफिसा च बहते नहीं है मैनू नहीं लगता पॉलिसी मैटर से डिस्कशन होंगी हो मैनू नहीं लगता असं शॉर्ट टर्म क्या जाना पेंटर डांस करते हैं पंजाब की पॉलिटिक्स के अंदर ना वैसे देश पद्धर से ही पेंटर डांस तो भाव है वैसे प्रगट सिंह वर्गा बंदा जिहड़ा कि स्पोर्ट्स का कह लो कि एडी डूंघाई जानकारी रखता है उस बंदे नूं डिपार्टमेंट दे देणगे लोकल बॉडीज फॉर एग्जाम्पल प्रोफेशनलिज्म दा समा जां तां तुसीं प्रोफेशनल अप्रोच नाल देखो बेसिकली तां लॉ इज बेस्ड ऑन कॉमन सेंस एंड कॉमन सेंस इज नॉट सो कॉमन पर जे असीं उहदे ते मेहनत कर लईए कोई प्रोफेशन जिहड़ा कोई अनटचेबिलिटी नहीं हुंदी तुहानू प्रोफेशनल बंदे जिहड़े आ तुसीं बेसिकली जदों भी किसी मिनिस्ट्री दे कोल एक्सपर्ट्स की कमेटी बना लो उहदे तो तुहानू शॉर्ट टर्म लॉन्ग टर्म ਇਹ ਗੱਲ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਹੋ ਬੜੀ ਕਹੀ ਆ ਅਸਰ ਹੋਇਆ ਕੋਈ ਬਹੁਤਾ ਹੁਕਮਰਾਨਾਂ ਤੇ ਅਸਰ ਹੋਇਆ ਕੋਈ ਹੁਕਮਰਾਨਾਂ ਦੀ ਪ੍ਰੋਬਲਮ ਕਿੱਥੇ ਆ ਉਹ ਕਿਸੇ ਨੂੰ ਫਾਈਲ ਸਾਂਝੀ ਨਹੀਂ ਕਰਨੀ ਚਾਹੁੰਦੇ ਅੱਛਾ ਫਾਈਲ ਇਸ ਕਰਕੇ ਨਹੀਂ ਮੈਨੂੰ ਲੱਗਦਾ ਕਈ ਵਾਰੀ ਸਾਂਝੀ ਕਰਨੀ ਚਾਹੁੰਦੇ ਵੀ ਉਹਨੂੰ ਲਕੋ ਰੱਖਣਾ ਚਾਹੁੰਦੇ ਆ ਲਕੋ ਕਾਹਦੇ ਲਈ ਰੱਖਣਾ ਇਟ ਇਜ਼ ਏ ਓਪਨ ਸੀਕ੍ਰੇਟ ਕਿ ਹਾਂ ਬਈ ਤੁਸੀਂ ਸਮਾਜ ਨੂੰ ਠੀਕ ਪਾਸੇ ਨੂੰ ਤੁਹਾਨੂੰ ਇੱਕ ਬੇਸਿਕਲੀ ਸੱਤਾ ਮਿਲੀ ਹੈਗੀ ਆ ਤੁਸੀਂ ਸਮਾਜ ਨੂੰ ਠੀਕ ਪਾਸੇ ਨੂੰ ਤੋਰਨਾ ਹੈਗਾ ਮੈਂ ਹੁਣ ਕਈ ਵਾਰੀ ਮੈਂ ਆਪਣੇ ਇੱਥੇ ਸਿਸਟਮ 'ਚ ਦੇਖਦਾ ਵੀ ਮੈਂ ਸੱਚ ਨੂੰ ਸੱਚ ਅਤੇ ਝੂਠ ਨੂੰ ਝੂਠ ਕਹਿਣ ਦੀ ਜ਼ਰੂਰਤ ਰੱਖਦਾ ਅਤੇ ਕਹਿੰਦਾ ਜਿਵੇਂ ਪਰਥ 'ਚ ਸਾਰੀ ਟੀਮ ਨੂੰ ਪਿੱਛੇ ਛੱਡ ਕੇ ਅਤੇ ਇਕੱਲੇ ਗੋਲ ਕਰਿਆ ਸੀ ਚਲੋ ਉਹ ਸਿਆਸਤ 'ਚ ਲੱਗਦਾ ਪੋਸੀਬਲ ਹੈ ਨਹੀਂ ਕਿਉਂ ਨਹੀਂ ਦੇਖੋ ਮੈਂ ਤਾਂ ਦੋ ਵਾਰੀ ਦੇਖ ਲਿਆ ਅੱਛਾ ਦੋ ਪਾਰਟੀਆਂ 'ਚ ਦੇਖ ਲਿਆ ਮੈਨੂੰ ਕਹਿਣ ਦੀ ਆਦਤ ਤਾਂ ਹੈਗੀ ਆ ਜਿਹੜੀ ਗੱਲ ਮੈਨੂੰ ਸਮਝ ਆਉਂਦੀ ਆ ਮੈਂ ਨਹੀਂ ਕਹਿੰਦਾ ਕਿ ਮੇਰਾ ਬੈਸਟ ਬ੍ਰੇਨ ਆ ਮੈਂ ਤੁਹਾਡੇ ਅਰਗੇ ਦੀ ਸਲਾਹ ਲੈ ਲੈਂਦਾ ਚੰਗੇ ਬੰਦੇ ਹੋਰ ਕੋਈ ਚਾਰ ਚੰਗੇ ਬੰਦੇ ਉਹਨਾਂ ਦੀ ਸਲਾਹ ਲੈ ਲੈਂਦਾ ਵੀ ਯਾਰ ਇਹਦੇ ਵਿੱਚ ਆਹ ਹੋ ਸਕਦਾ ਵਾਈ ਨੋਟ ਪਰ ਜਦੋਂ ਬਾਕੀ ਯੈਸ ਮੈਨ ਬਣਦੇ ਆ ਤੁਹਾਨੂੰ ਦੁੱਖ ਲੱਗਦਾ ਕਿ ਖੜਨ ਵਾਲਾ ਦੁੱਖ ਲੱਗਦਾ ਬਿਲਕੁਲ ਦੁੱਖ ਲੱਗਦਾ ਮੈਨੂੰ ਲੱਗਦਾ ਇਦਾਂ ਦਾ ਇਨਵਾਇਰਮੈਂਟ ਚੇਂਜ ਕਰਨਾ ਚਾਹੀਦਾ ਕਿਉਂਕਿ ਕੋਰੀਡੋਰ ਦੇ ਵਿੱਚ ਪਾਵਰ ਕੋਰੀਡੋਰ ਦੇ ਵਿੱਚ ਕੁਛ ਕੁ ਬੰਦਿਆਂ ਦਾ ਜਮਾਵੜਾ ਹੋ ਜਾਂਦਾ ਫਿਰ ਉਹ ਇਹ ਜਚਾਉਣ ਲੱਗ ਪੈਂਦੇ ਵੀ ਇਹ ਰਬੈਲ ਹੈ ਜਦਕਿ ਰਬੈਲ ਨਹੀਂ ਹੈ ਆਪਾਂ ਤਾਂ ਬੇਸਿਕਲੀ ਜਦੋਂ ਪੰਜਾਬ ਦੀ ਗੱਲ ਕਰਨੀ ਤਾਂ ਪੰਜਾਬ ਦੀ ਗੱਲ ਕਰਨੀ ਪਰ ਹਾਕੀ 'ਚ ਜਦੋਂ ਪ੍ਰਗਟ ਸਿੰਘ ਮੰਨ ਲਓ ਟੀਮ ਤੋਂ ਬਾਹਰ ਵੀ ਜਾਂਦਾ ਸੀ ਤਾਂ ਪ੍ਰਗਟ ਸਿੰਘ ਕੈਪਟਨ ਬਣ ਕੇ ਵਾਪਸੀ ਕਰਦਾ ਸੀ ਸਿਆਸਤ ਦੇ ਵਿੱਚ ਇਸ ਤਰ੍ਹਾਂ ਦੀ ਵੈਕਿਊਮ ਕਿਉਂ ਮੈਂ ਹਮੇਸ਼ਾ ਟੀਮ ਨੂੰ ਵੈਲਿਊ ਕਰਦਾ ਮੈਂ ਕਦੀ ਵੀ ਦੇਖੋ ਕੈਪਟਨ ਬਣ ਜਾਵੇ ਅਲੱਗ ਬਣ ਜਾਵੇ ਉਹ ਇੱਕ ਗੱਲ ਹੈਗੀ ਆ ਬਟ ਜਿਹੜੀ ਗੱਲ ਟੀਮ ਨੇ ਕਰਨੀ ਆ ਜਿਹੜੀ ਕੰਮ ਨੇ ਕਰਨੀ ਆ ਤੁਹਾਡੇ ਜਿਹੜੇ ਕੰਮ ਨੇ ਬੋਲਣਾ ਅੱਜ ਸੋਢੀ ਦਾ ਕੰਮ ਬੋਲੂਗਾ ਉਹਦਾ ਚੰਮ ਨਹੀਂ ਬੋਲੂਗਾ ਉਹ ਬੇਸਿਕਲੀ ਉਹ ਇਰਰੈਲੀਵੈਂਟ ਆ ਜਦੋਂ ਇਹ ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ ਤੁਹਾਡੇ ਕੰਮ ਨੇ ਬੋਲਣਾ ਹੈਗਾ ਉਹਨੇ ਤੁਹਾਡੀ ਪ੍ਰੋਫਾਈਲ ਨੂੰ ਉੱਤੇ ਲੈ ਕੇ ਜਾਣਾ ਨਾ ਕਿ ਤੁਹਾਡੀਆਂ ਸਿਰਫ ਆਲੇ ਦੁਆਲੇ ਦੀਆਂ ਜਿਹੜੀਆਂ ਕਹਿ ਲਓ ਕਿ ਅਦਰਵਾਈਜ਼ ਕੰਮ ਤੋਂ ਅਦਰਵਾਈਜ਼ ਐਕਟੀਵਿਟੀ ਉਹਨੇ ਤੁਹਾਨੂੰ ਉੱਤੇ ਨਹੀਂ ਲੈ ਕੇ ਜਾਣਾ ਸਿੱਧੇ ਤੌਰ 'ਤੇ ਮੈਂ ਸਵਾਲ ਕਰਦਾ ਹੁਣ ਫਿਰ ਕੁਝ ਪ੍ਰੈਡਿਕਸ਼ਨਸ ਹੋ ਰਹੀਆਂ ਨੇ ਕਹਿੰਦੇ ਕਿ ਨਵੀਂ ਪਾਰਟੀ ਫਿਰ ਬਣ ਸਕਦੀ ਆ ਮਤਲਬ ਵੈਕਿਊਮ ਹੈਗਾ ਸਿਆਸੀ ਜਮਾਤ ਦੇ ਅੰਦਰ ਕਿ ਲਾਈਕ ਮਾਈਂਡਡ ਲੋਕ ਇਕੱਠੇ ਹੋ ਸਕਦੇ ਆ ਬਹੁਤ ਸਾਰੇ ਲੀਡਰ ਇੱਕ ਦੂਸਰੇ ਨੂੰ ਸੱਦੇ ਪੱਤਰ ਵੀ ਦੇ ਰਿਹਾ ਸਿੱਧੀ ਜੀ ਗੱਲ ਕਰਾਂ ਕਹਿੰਦੇ ਵੀ ਹਾਲਾਂਕਿ ਕਿਹਾ ਜਾ ਰਿਹਾ ਸਿੱਧੂ ਸਾਹਿਬ ਬ੍ਰੇਕਫਾਸਟ ਕਰ ਰਿਹਾ ਅਤੇ ਰੀਕਨਸਾਈਲ ਹੋ ਗਿਆ
पर हाइपोथेटिकल जी गल्लां हुंदियां भी सिद्धू अड हो जे खैरा प्रगट सिंह सारे रल जाण इकट्ठे हो जाण ते इक नवां धिर बण जे लोड है पंजाब नूं, मतलब आम तौर ते ना प्रडिक्शन हो जाती है, दो साल पहला असैसमेंट होनी शुरू हो जाती कौन बणू, पर अज की डेट च ना कांग्रेस बणदी दिसदी है ना अकाली बणदे दिसदे आ ते ना आप वाले बणदे दिसदे आ। नहीं नहीं देखो आ जिहड़ा हुण समस्या आई है ना इह तां किसानी दी समस्या तां है ही आ, लोक आप मुहारे होए, लोक आप मुहारे क्यों हो गए क्योंकि पोलीटिकल लीडरशिप ते लोकां नूं अतबार नहीं है, उदे करके उदे विच्चों ही ये क्यासराइयां उभरदियां, उदे विच्चों ही सारियां चीज़ां ये उभरदियां है। पॉसिबिलिटी है इस तरह होण दी? देखो देखो मैनू आइडिया जां तां नहीं हैगा इस गल दा, पर अंदाज़ा तां लाउंदे मन थोड़ा भी कट्टा होया व्या तत्कालीन तों सरकार तों सिद्धू दा भी कट्टा होया मन। मैं खट्टा नहीं करदा, मैं तां ये कहण दी जुरत करदा हैगा भी ये गल ठीक हैगी आ गल गलत हैगी आ। देखो मैं कैप्टन अमरिंदर सिंह जी नूं भी कहा सी, मैं कहा 2017 च तुहाडे नां नूं वोटां पईआं सी, 2017 च कांग्रेस नूं वोट घट पई आ कैप्टन अमरिंदर सिंह नूं क्योंकि उन्होंने 2005 दे विच जिहड़ा वाटर एग्रीमेंट दा टर्मिनेशन, लोक कहिंदे वी 2002 वाला कैप्टन रहा नहीं, हां 1984 च जदों इन्हां ने रेजिग्नेशन दित्ता सी उह दो इन्हां दे मेजर फैसले सी जिन्हां करके इह वड्डे लीडर अज दे कैप्टन दी परफॉर्मेंस ते मंनदे हो 2022 फतेह करन नहीं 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 देखो अभी जिहड़ी गल नहीं क्योंकि देखो ये आ एक फेस हैगा जिहदे विच बेसिकली कैप्टन साहब ने ठीक स्टैंड लिया, ਜਿਹੜੀ ਗੱਲ ਠੀਕ ਹੈਗੀ ਉਹ ਠੀਕ ਕਹਿਣੀ ਚਾਹੀਦੀ ਹੈ। ਬਾਕੀ ਪਿਛਲਾ ਦੇਖੋ ਜਿਹੜਾ ਬਾਕੀ ਹੈਗਾ ਉਹ ਆਲਮੋਸਟ ਅਕਾਲੀ ਦਲ ਦੇ ਕਹਿ ਲਓ ਇੱਕ ਦੂਸਰੇ ਨੂੰ ਕੰਪਲੀਮੈਂਟ ਹੀ ਆ ਕਿਉਂਕਿ ਉਹ ਜਿਹੜੀਆਂ ਚੀਜ਼ਾਂ ਚਾਹੇ ਰੇਤਾ ਵਾਲੀ ਗੱਲ ਹੈ ਸ਼ਰਾਬ ਵਾਲੀ ਗੱਲ ਆ ਬੈਟਰ ਐਡਮਿਨਿਸਟ੍ਰੇਸ਼ਨ ਵਾਲੀ ਗੱਲ ਹੈਗੀ ਉਹ ਨਹੀਂ ਹੋਈ। ਸਿੱਧੂ ਦਾ ਫਿਊਚਰ ਕੀ ਲੱਗਦਾ ਤੁਹਾਨੂੰ ਹੁਣ? ਨਹੀਂ ਸਿੱਧੂ ਬੇਸਿਕਲੀ ਇਮਾਨਦਾਰ ਅਤੇ ਓਰੇਟਰ ਤਾਂ ਹੈਗਾ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈਗਾ, ਪਰ ਇਮਾਨਦਾਰ ਹੋਣਾ ਪ੍ਰਗਟ ਸਿੰਘ ਜੀ ਕਿਸੇ ਸਿਰ ਅਹਿਸਾਨ ਤਾਂ ਨਹੀਂ ਹੈ। ਨਵਜੋਤ ਸਿੰਘ ਸਿੱਧੂ ਬਾਰੇ ਇਸ ਤਰ੍ਹਾਂ ਦਾ ਮੈਸੇਜ ਵੀ ਕਨਵੇ ਹੋ ਰਿਹਾ, ਨੋ ਡਾਊਟ ਕਿ ਲੋਕ ਲਾਈਕ ਕਰਦੇ ਨਵਜੋਤ ਸਿੱਧੂ ਨੂੰ, ਪਰ ਹੁਣ ਇਸ ਤਰ੍ਹਾਂ ਦਾ ਮੈਸੇਜ ਵੀ ਲੋਕਾਂ 'ਚ ਕਨਵੇ ਹੋ ਰਿਹਾ ਕਿ ਇਮਾਨਦਾਰ ਹੋਣਾ ਵੱਖਰੀ ਗੱਲ ਹੈ ਅਤੇ ਇਮਾਨਦਾਰੀ ਦਾ ਘਮੰਡ ਹੋਣਾ ਵੱਖਰੀ ਗੱਲ ਹੈ। ਨਹੀਂ ਦੇਖੋ ਸਾਨੂੰ ਕੰਮ ਤਾਂ ਮੈਂ ਉੱਥੇ ਹੀ ਆਉਣਾ, ਪਰਫਾਰਮੈਂਸ ਕਿੱਥੇ ਹੈ? ਪਰਫਾਰਮੈਂਸ ਮਤਲਬ ਮੈਸੇਜ ਇਹ ਜਾ ਰਿਹਾ ਕਹਿੰਦੇ ਕਿ ਜਦੋਂ ਤੁਸੀਂ ਮੰਤਰੀ ਸੀ ਕੀ ਤੁਹਾਨੂੰ ਪੰਜਾਬ ਦਾ ਦਰਦ ਉਦੋਂ ਹੀ ਸੀ, ਜਦੋਂ ਤੁਸੀਂ ਮੰਤਰੀ ਹਟ ਜਾਂਦੇ ਹੋ ਤਾਂ ਅੱਜ ਤੁਸੀਂ ਮਤਲਬ ਅਲੋਪ ਹੀ ਹੋ ਜਾਂਦੇ? ਦੇਖੋ ਬਾਹਰ ਤਾਂ ਨਿਕਲਣਾ ਚਾਹੀਦਾ, ਮੈਂ ਤਾਂ ਇਹ ਕਹਿੰਦਾ ਵੀ ਬਾਹਰ ਨਿਕਲਣਾ ਚਾਹੀਦਾ ਕਿਉਂਕਿ ਕਈ ਵਾਰੀ ਹਰ ਬੰਦੇ ਦੀਆਂ ਕੁਛ ਆਦਤ ਜਿਹੜੀਆਂ ਹੈਗੀਆਂ ਉਹ ਬਹੁਤ ਸਟਰੋਂਗ ਹੈਬਿਟਸ ਹੁੰਦੀਆਂ ਹੈਗੀਆਂ, ਮੈਂ ਉਹਨੂੰ ਨੈਗੇਟਿਵ ਨਹੀਂ ਗਿਣਦਾ, ਉਹ ਕਈ ਚੀਜ਼ਾਂ 'ਚ ਚੰਗੀਆਂ ਹੁੰਦੀਆਂ ਕਈ ਚੀਜ਼ਾਂ 'ਚ ਮਾੜੀਆਂ ਹੁੰਦੀਆਂ। ਪਰ ਸੋਸ਼ਲ ਨਾ ਹੋਣਾ ਤਾਂ ਤੁਹਾਡੇ ਮੰਤਰੀ ਵੀ ਸ਼ਿਕਾਇਤ ਕਰਦੇ ਆ ਵੀ ਸਿੱਧੂ ਮਿਲਦੇ ਨਹੀਂ। ਨਹੀਂ ਮੈਂ ਇੱਕ ਗੱਲ ਜ਼ਰੂਰ ਕਹਿੰਦਾ ਕਿ ਸਾਨੂੰ ਟੀਮ ਬਣਾਉਣ ਦੀ ਜ਼ਰੂਰਤ ਹੈ, ਜੇ ਪੰਜਾਬ 'ਚ ਕੋਈ ਵੀ ਲੀਡ ਕਰੇ ਨਵਜੋਤ ਸਿੰਘ ਸਿੱਧੂ ਲੀਡ ਕਰੇ ਕੋਈ ਲੀਡ ਕਰ ਲਏ, ਮੈਂ ਤਾਂ ਟੀਮ ਦਾ ਖਿਡਾਰੀ ਹਾਂ, ਮੈਂ ਤਾਂ ਹਮੇਸ਼ਾ ਟੀਮ ਦੀ ਗੱਲ ਕਰਦਾ ਕਿਉਂਕਿ ਜਦੋਂ ਪੰਜਾਬ ਨੂੰ ਕੱਢੂਗੀ ਤਾਂ ਟੀਮ ਕੱਢੂਗੀ, ਕੋਈ ਇਕੱਲਾ ਬੰਦਾ ਨਹੀਂ। ਸਿੱਧੂ ਲੀਡ ਕਿਵੇਂ ਕਰੂਗਾ, ਸੈਟਿੰਗ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨਾਲ ਫਿਰ ਤੋਂ ਹੋ ਗਈ ਆ? ਦੇਖੋ ਮੈਂ ਇਹਦੇ 'ਤੇ ਕੋਈ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਜਦੋਂ ਆਹ ਕਿਸਾਨੀ ਦੇ ਮੁੱਦੇ 'ਤੇ ਆ ਬਿੱਲ ਜਿਹੜੇ ਵਿਧਾਨ ਸਭਾ 'ਚ ਪਾਸ ਹੋਏ ਆ ਉਹ ਦੋਨੇ ਦਿਨ ਗਏ ਹੈਗੇ ਜਿਹੜੀਆਂ ਚੰਗੀਆਂ ਚੀਜ਼ਾਂ ਆ ਉਹਨਾਂ ਨੇ ਕਨਵੇ ਵੀ ਕੀਤੀਆਂ। ਸੋ ਮੈਨੂੰ ਲੱਗਦਾ ਕਿ ਜੇ ਰੀਕਨਸਾਈਲ ਕਰਕੇ ਵੀ ਜੇ ਚੰਗੀ ਥੋਟ ਪ੍ਰੋਸੈਸ ਬਣਦੀ ਹੈਗੀ ਆ ਤਾਂ ਕੋਈ ਹਰਜ ਨਹੀਂ ਹੈ। ਹਲਕੇ ਦੀ ਮੈਂ ਗੱਲ ਕਰਾਂ, ਜਲੰਧਰ ਕੈਂਟ ਦੀ ਗੱਲ ਕਰਾਂ, ਤੁਸੀਂ ਪਰਫੋਰਮ ਕਰ ਪਾਏ ਹੋ ਜੋ ਕਰਨਾ ਚਾਹੁੰਦੇ ਸੀ? ਦੇਖੋ ਮੈਂ ਕਦੀ ਕੰਮ ਤੋਂ ਸੈਟਿਸਫਾਈ ਨਹੀਂ ਹੁੰਦਾ, ਮੈਂ ਜਦੋਂ ਖੇਡਦਾ ਵੀ ਸੀ ਨਾ, ਕਿਉਂਕਿ ਜਿਹੜੀ ਪ੍ਰੋਗਰੈਸ ਆ ਇਹਦਾ ਕੋਈ ਐਂਡ ਨਹੀਂ ਹੈ, ਇਹਦੀ ਕੋਈ ਲਿਮਿਟ ਨਹੀਂ ਹੈ, ਬਟ ਜਿਹੜੀਆਂ ਮੇਰੇ ਹਲਕੇ ਦੀਆਂ ਮੇਜਰ ਇਸ਼ੂਜ਼ ਹੈਗੀਆਂ ਉਹਨਾਂ ਨੂੰ ਬੇਸਿਕਲੀ ਸਾਡੇ 11 ਕੁ ਪਿੰਡ ਹਲਕੇ ਦੇ ਵੱਡੇ ਸੀਗੇ ਜਿਹੜੇ ਸ਼ਹਿਰ ਦੇ ਆਲਮੋਸਟ ਅੰਦਰ ਬਾਹਰ ਜੈਸੀ, ਉਹਨਾਂ ਦੇ ਵਿੱਚ 70 ਕੁ ਕਰੋੜ ਦਾ ਜਿਹੜਾ ਸੀਵਰੇਜ ਪੈ ਰਿਹਾ ਕਿਉਂਕਿ ਉੱਥੇ ਇਹ ਵੱਡੀ ਪ੍ਰੋਬਲਮ ਸੀ। ਇੱਕ ਸਾਡਾ ਗੜਾ ਡਰੇਨ ਹੈਗਾ ਉਹ 70 ਕੁ ਕਰੋੜ ਦਾ ਸੀਵਰੇਜ ਜਿਹੜਾ ਇਹਨੂੰ ਦੱਬ ਕੇ ਅਸੀਂ ਬਾਹਰ ਲੈ ਕੇ ਜਾਣਾ ਤਾਂ ਕਿ ਸ਼ਹਿਰ ਥੋੜ੍ਹਾ ਜਿਹਾ ਸ਼ਹਿਰ ਬਾਅਦ ਇੱਧਰ ਨੂੰ ਰਿਹਾ ਹੈ। ਇੱਕ ਸਾਡੀ ਪੈਰੀਫੇਰੀ ਰੋਡ ਆ ਉਹ ਫੌਜੀਆਂ ਨਾਲ ਆਲਮੋਸਟ ਕਿਉਂਕਿ ਮੇਰਾ ਖਿਆਲ ਮਹੀਨੇ ਖੰਡ ਦੇ ਵਿੱਚ ਇਹ ਕਿਉਂਕਿ ਮੈਂ ਉਹ ਗੱਲਾਂ ਨਹੀਂ ਕਰਦਾ ਜਿਹੜੀਆਂ ਰੋਜ਼ ਮਰਾ ਦੀਆਂ ਹੈਗੀਆਂ। ਹਾਂ ਤੁਸੀਂ ਮੈਨੂੰ ਇਹ ਕਹੋਗੇ ਵੀ ਕੂੜੇ ਦਾ ਸ਼ਹਿਰ ਦਾ ਮਾੜਾ ਹਾਲ ਆ, ਠੀਕ ਆ, ਕੁਛ ਕੁ ਸੜਕਾਂ ਵੀ ਬਣਨ ਵਾਲੀਆਂ ਹੈਗੀਆਂ, ਪਰ ਕੂੜੇ ਵਾਲਾ ਮਸਲਾ ਇਹ ਚੀਜ਼ਾਂ ਹੈਗੀਆਂ, ਆਵਾਰਾ ਪਸ਼ੂਆਂ ਵਾਲਾ ਮਸਲਾ ਬਹੁਤ ਵੱਡਾ, ਇਟ ਇਜ਼ ਔਨ ਗੋਇੰਗ ਪ੍ਰੋਸੈਸ। ਮੈਂ ਫੇਸ 1 ਤੁਹਾਡੇ ਨਾਲ ਹੀ ਰਹਿ ਰਿਹਾ ਇੱਥੇ, ਪਰ ਇਹ ਸੱਚਾਈ ਹੈ, ਰਾਤ ਨੂੰ 200 ਕੁੱਤਾ ਇਕੱਲੇ ਬੰਦੇ ਨੂੰ ਘੇਰ ਲੈਂਦਾ। ਡੈਫੀਨੇਟਲੀ ਇਹ ਪ੍ਰੋਬਲਮਸ ਹੈਗੀਆਂ ਆ, ਬਟ ਮੈਂ ਜਨਰਲ ਗੱਲ ਕਰਦਾ ਕਿ ਜਿਹੜੇ ਥੋੜ੍ਹੇ ਜਿਹੇ ਵੱਡੇ ਇਸ਼ੂਜ਼ ਹੈਗੇ ਆ ਮੈਂ ਹਮੇਸ਼ਾ ਮੈਂ ਕਹਿੰਦਾ ਹੁੰਦਾ ਵੀ ਇਹ ਰੂਟੀਨ ਵਾਲੇ ਕੰਮ ਆ, ਇਹਦੇ 'ਚ ਹੋ ਸਕਦਾ 10-20% ਇੰਪਰੂਵ ਹੋ ਸਕਦੇ ਆ, ਹੋਰ ਵੀ ਵੱਧ ਇੰਪਰੂਵ ਹੋ ਸਕਦੇ ਆ ਜੇ ਸਾਡੀ ਕਾਰਪੋਰੇਸ਼ਨ ਦੀ ਕਾਰਗੁਜ਼ਾਰੀ। ਕੈਂਟ ਬੋਰਡ ਦੀਆਂ ਰਜਿਸਟਰੀਆਂ ਵਾਲਾ ਮਸਲਾ ਬਹੁਤ ਵੱਡਾ ਮਸਲਾ ਹੈ, ਅਜੇ ਵੀ ਹੋ ਨਹੀਂ। ਹਾਂ ਡੈਫੀਨੇਟਲੀ ਉਹ ਮੈਂ 2 ਕੁ ਵਾਰੀ ਖਲਾਈਆਂ ਵੀ ਹੈਗੀਆਂ, ਲੇਕਿਨ ਕੈਂਟ ਬੋਰਡ ਉਹਦੇ ਵਿੱਚ ਥੋੜ੍ਹਾ ਜਿਹਾ ਰਿਜਿਡਿਟੀ ਦਿਖਾਉਂਦਾ ਹੈਗਾ ਕਿਉਂਕਿ ਜਿਹੜੀ ਆਰਮੀ ਦੀ ਵਰਕਿੰਗ ਆ ਔਰ ਸਿਵਲ ਦੀ ਵਰਕਿੰਗ ਆ ਉਹਦੇ 'ਚ ਫਰਕ ਹੈਗਾ।
क्योंकि हुण भी जिद्दां मेरी पेरीफेरी रोड आ जदों कि इन प्रिंसीपल आर्मी एग्री कर चुकी हैगी आ एट सीएम लेवल्स जिहड़ी स्टेट दी कोऑर्डिनेशन कमेटी आ बट हजे भी वह मिनिस्ट्री ऑफ डिफेंस दे विच पिछले 9-10 महीनों चो जां साल तो जिहड़ी वह फाइल आ किते ना किते धक्के खांदी आ और मेरा ख्याल आ मेरे वर्गे बंदे नूं भी उत्थे जाणा डिफेंस मिनिस्ट्री दे विच क्योंकि उत्थे बड़े प्रोटोकॉल्स वगैरह हुंदे आ उहनूं फॉलो करना मेरे लिए भी बड़ी डिफिकल्ट हैगी आ बट एट द सेम टाइम हुण असीं पंजाब सरकार वल्लों 9.5 करोड़ रुपया कंटोनमेंट बोर्ड नूं दित्ता वड्डा प्रोजेक्ट क्यों नहीं आ पाया खास तौर पर जलंधर च कोई वड्डा प्रोजेक्ट इंट्रोड्यूस क्यों नहीं करवा पाए थोड़ी तो सोच भी बहुत ज़्यादा डूंगी है नहीं बेसिकली देखो गल है कि जिन्ना चिरा साडे बेसिक पैरामीटर नहीं ठीक होंदे क्योंकि वड्डी तो कोई ना कोई इंडस्ट्री हैगी जिहदे विच गवर्नमेंट दा क्योंकि पहला मेरा यह सीगा भी जलंधर नूं स्पोर्ट्स हब वजों क्योंकि स्पोर्ट्स हब दा बहुत माड़ा हाल स्पोर्ट्स प्रगट सिंह वर्गा शख्स जो जलंधर च रहिंदा होवे ते ओह कॉन्स्टिट्यूशन दे विच होवे तां मेरे ख्याल ज़्यादा अफसोस वाली गल है नहीं अफसोस वाली मैं इस गल नूं 200% एग्री करता बट किते ना किते जदों मान लो स्पोर्ट्स महकमा ही क्योंकि अल्टीमेटली ते इहनूं टेकअप तां स्पोर्ट्स महकमे नहीं करना ते जदों स्पोर्ट्स महकमा ही कई वारी मेरे अर्गे नूं ही पुल करन लग पैंदा शायद कई बार पोलीटल बंद इदा की सोच आ जाती भी पता नहीं इतने आन के पर मेरे वर्गे बंद ने तो एक पॉजिटिव सपोर्ट करनी होंगी अंबैरस नहीं फील करते कई बार कि यार मैं खिते केस मैं कि जानकारी है वह मेरे तो कम लैन की बजाय तो मेरे तो गलिया तो नालिया बनवाई जाते अच्छ तो 70 साल पुरानी नहीं है तो सही ये तो कोई शक वाली गल नहीं बट कोई ना कोई डैस्टनी भी होंगी है मैं एवं कह देव कि हाँ भी डैस्टनी सी मैं इस फील्ड के आ गया बट ये भी आई एम ट्राइंग माई लैवल बैस्ट कि यू बैटर जिन्ना कि भी बैटर किया जा सकता उन्होंने करिए जवाबदेही का डर है थोड़ू कि 2022 च पूछा जाऊगा कि भाई तेन जताया जवाबदेही तो डेफिनेटली होनी होनी है डर है थोड़ू कि माण है नहीं डर वाली कोई गल नहीं है मैं सच न सच तो झूठ न झूठ क्योंकि जिन्ने पैसे मैं उतों लड़के लिया सकदा वो कल्ले कल्ले पंचायतों कल्ले कल्ले सिस्टम कहना कि आ हुण तुसीं बैठ के करा लो जे कोई ऑफिसर उहदे विच रोल नहीं ठीक प्ले करता तो मैनू दसो मेरे हुण जिहड़े पिंडां दीआं भी हैगीआं क्योंकि पिंडां दे विच भी ठीक पैसे आ रहे हैगे आ शहर दे विच भी पैसे ठीक आ रहे आ एग्जीक्यूशन हजे जिन्नी होनी चाहीदी सी उन्नी नहीं हो रही आखिरी सवाल 2022 च कंटेस्ट करोगे करोगे तो कांग्रेस वल्लों नहीं 2022 दे विच डेफिनेटली करूँगा कंटेस्ट इस पार्टी अजे देखो गल इह आ कि मैं बड़ा ओपन आ पता नहीं हुण कांग्रेस पार्टी का तो मैनूं इह नहीं पता हैगा लेकिन डेफिनेटली करूंगा तो जरूर दरवाजे खुले हैं थोड़े बाकी लाइक माइंडेड लोगों का ना जान दे जब नहीं मेरा सिर्फ इन्ना ही होंदा जिहड़ी टीम च पहला उन्हूं तोरीए उन्हूं खिचीए भी यार आपां कर सकते क्यों नहीं कर सकते मैं इन्हां विच भी कई बार कई गल्लां ये देखियां हैगियां मैं कहा यार टीम बनाओ वाई नॉट टीम पता नहीं हर इंडिविजुअल बंदा पता नहीं इहदे विचों की कढ़ना चाहुंदा सिद्धू पंजाब दा सीएम बनन दे काबिल है देखो देखो उहदे च कई चीज़ां बहुत चंगीआं हैगीआं आपां एवीं इस गल नूं इगनोर नहीं कर सकते कुछ चीज़ां नूं इंप्रूव करन दी जरूरत हैगी जिवें कि जिवें बेसिकली एडमिनिस्ट्रेटिव एंगल जिहड़ा हैगा ईवन के पेशेंस जिहड़ी वधाउणी चाहीदी आ ये दुख चीज़ां नूं लास्ट डायलॉग कदों होया नवजोत नाल मेरे नाल उदण ही जिदण विधानसभा ते असीं इकट्ठे सीगे ते विधानसभा दे विच ही उदण खैर इकट्ठे घरों ही असीं इकट्ठे गए हैगे आं उदन ही असीं दोनों दिन इकट्ठे सीगे कीतियां गल्लां तुसीं समझाया इस मसले ते कि नहीं मेरी गल तो ऑन एंड ऑफ हुंदी रहिंदी आ कोई 15-20 दिन महीने बाद मेरी गल तो ऑन एंड ऑफ हुंदी रहिंदी आ जिहड़ा मोगे घटनाक्रम होया किवें वेखदे हो किस एंगल नाल नवजोत दा जिहड़ा बिहेवियर सी अग्रेसिव बिहेवियर सी खास तौर ते देखो कई बार की हुंदा हर बंदे दीआं मैं तां अगेन देखो कई बंदे अद्धा खाली गिलास है उहदे बारे ज़्यादा गल करदे आ कई बंदे अद्धा भरिया आ उहदे बारे ज़्यादा गल करदे आ मैं कहिंदा भी जिहड़ियां चंगीआं चीज़ां आ मेरे च भी बहुत माड़ियां चीज़ां होणगीआं कमियां होणगीआं बट मेरे च कुछ चंगीआं भी होणगीआं आपां चंगीआं नूं सारीआं नूं चुण लईए ते गुलदस्ता वधिया बण जांदा ते जे कंडे चुण लग पए तो फिर वह कंडिया का एक पंड तो जरूर कट्ठी हो जूगी पर उहदे चों गुलदस्ता नहीं बनना क्योंकि दुनिया के उत्ते कोई भी इदां दा इंसान नहीं भी जिहड़ा पूर्ण रूप दे विच इंसान होवे भी जिहदियां सारियां चीज़ां चंगीआं होण जदों मैं टीम की गल करदा टीम एक दूसरे नूं कॉम्पलीमेंट करती है तुहाडा कैमरामैन उहदा सपोर्टर तुसीं तुहाडा एडिटिंग वाला तुहाडा सारा सिस्टम ही बन के एक चंगा दोस्ती ते सब तो वड्डी खामी मन्नी जांदी है कि लॉबी है ही नहीं है टीम है ही नहीं है ये ठीक है भी उन्हें ये भी गल कही जांदी है पब्लिक डोमेन दे अंदर कहिंदे कि ये भी सुभाविक संभव हो सकता है कि शायद प्रगट सिंह की भी 10 दिन गल ना हुई हो
ਨਹੀਂ ਚਲੋ ਗੱਲ ਹੋਣਾ ਨਾ ਹੋਣਾ ਉਹ ਇੱਕ ਅਲੱਗ ਗੱਲ ਹੈਗੀ ਆ। ਇਹ ਠੀਕ ਆ ਵੀ ਉਹ ਕਦੀ ਆਪਣਾ ਗਰੁੱਪ ਨਹੀਂ ਬਣਾਉਂਦਾ, ਉਹਨੇ ਕਦੀ ਆਪਣਾ ਗਰੁੱਪ ਬਣਾਇਆ ਨਹੀਂ। ਜੇ ਤਾਂ ਇਹਨੂੰ ਓਪਨ ਮਾਈਂਡ ਨਾਲ ਦੇਖੀਏ ਫਿਰ ਤਾਂ ਚੰਗੀ ਗੱਲ ਹੈ। ਜੇ ਅਸੀਂ ਕਾਂਗਰਸ ਦੇ ਵਿੱਚ ਹੈਗਾ ਤਾਂ ਕਾਂਗਰਸ ਸਾਡੀ ਟਿਪੀਕਲ ਸਿਆਸਤ ਦੇ ਪੱਖੋਂ ਜਾਂ ਜੋ ਚੀਜ਼ਾਂ ਚੇਂਜ ਹੋ ਰਹੀਆਂ ਜਿਹੜੀਆਂ ਬੇਸਿਕਲੀ ਜਿਹੜੀ ਆਮ ਲੋਕ ਕਹਿੰਦੇ ਆ ਵੀ ਇਹਦਾ ਗਰੁੱਪ ਹੈ ਨਹੀਂ, ਉਹ ਜੈਸ ਮੈਂ ਇਸ ਗੱਲ ਨੂੰ ਸਮਝਦਾ ਹੈਗਾ ਵੀ ਗਰੁੱਪ ਨਹੀਂ ਬਣਾਉਂਦਾ। ਬਟ ਜੇ ਅਸੀਂ ਦੂਸਰੇ ਐਂਗਲ ਨਾਲ ਦੇਖੀਏ, ਗਰੁੱਪ ਤਾਂ ਮੈਂ ਵੀ ਨਹੀਂ ਕਦੀ ਬਣਾਇਆ। ਮੈਂ ਤਾਂ ਬੇਸਿਕਲੀ ਇਹ ਆ ਵੀ ਜਿਸ ਟੀਮ 'ਚ ਹੈਗੇ ਹਾਂ, ਜੇ ਟੀਮ 'ਚ ਹੈਗੇ ਹਾਂ ਤਾਂ ਹੈਗੇ ਹਾਂ, ਉਹਦੇ ਵਿੱਚ ਗੱਲ ਠੀਕ ਕਹਿ ਲਈਏ। ਜਦੋਂ ਤੁਸੀਂ ਇੱਕ ਟੀਮ ਦੇ ਵਿੱਚ ਇੱਕ ਪਾਰਟੀ 'ਚ ਬਹਿੰਦੇ ਹਾਂ ਤਾਂ ਫਿਰ ਤੁਹਾਡੀ ਟੀਮ ਹੀ ਆ ਨਾ, ਤੁਹਾਡਾ ਗਰੁੱਪ ਹੀ ਆ ਉਹ। ਮੈਂ ਤਾਂ ਉਹਨੂੰ ਡਿਫਰੈਂਟ ਨਹੀਂ ਮੰਨਦਾ, ਬਟ ਪੋਲੀਟਿਕਸ ਦੇ ਵਿੱਚ ਲੋਕ ਇਹਨੂੰ ਡਿਫਰੈਂਟ ਮੰਨਦੇ ਹੈਗੇ ਆ ਵੀ ਇਹਦੇ ਤਾਂ ਗਰੁੱਪ 'ਚ ਬੰਦਾ ਹੈ ਨਹੀਂ, ਇਹਦੇ ਤਾਂ ਉਹ ਹੈ ਨਹੀਂ, ਇਹਦੇ ਤਾਂ ਇਹ ਹੈ ਨਹੀਂ। ਔਰ ਇਹਦੇ 'ਚ ਕੋਈ ਸ਼ੱਕ ਵਾਲੀ ਵੀ ਗੱਲ ਹੈ ਨਹੀਂ, ਮੈਂ ਕਹਿ ਦਵਾਂ ਵੀ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੈ ਉਹ ਵੀ। ਪੋਲੀਟਿਕਲੀ ਤੁਸੀਂ ਵੈਲਿਊ ਮੰਨਦੇ ਹੋ ਗਰੁੱਪਿਜ਼ਮ ਦੀ ਕਿ ਹੋਣਾ ਚਾਹੀਦਾ? ਨਹੀਂ, ਕਈ ਲੋਕ ਪ੍ਰੈਸ਼ਰ ਪਾ ਕੇ ਜਦੋਂ 5-7-10 MLA ਇਕੱਠੇ ਹੁੰਦੇ, 20 MLA ਇਕੱਠੇ ਹੁੰਦੇ ਤਾਂ ਪ੍ਰੈਸ਼ਰ ਪਾ ਕੇ ਜੋ ਵੀ ਕਰਾਉਣਾ ਚਾਹੁੰਦੇ ਉਹ ਕਰਾ ਲੈਂਦੇ ਆ, ਗਰੁੱਪ ਯੂਨਿਟੀ ਬਣ ਜਾਂਦਾ। ਹਾਂ, ਗਰੁੱਪ ਯੂਨਿਟੀ ਬਣ ਜਾਂਦਾ, ਉਹ ਫਿਰ ਉਹ ਕਿਤੇ ਨਾ ਕਿਤੇ ਦੂਸਰੇ ਪਾਸੇ ਦੀ ਕਮਜ਼ੋਰੀ ਵੀ ਬਣ ਜਾਂਦਾ। ਬਹੁਤ ਬਹੁਤ ਧੰਨਵਾਦ ਪ੍ਰਗਟ ਸਿੰਘ ਜੀ ਸਮਾਂ ਦੇਣ ਦੇ ਲਈ। ਥੈਂਕ ਯੂ ਵੈਰੀ ਮਚ। ਸਤਿ ਸ਼੍ਰੀ ਅਕਾਲ, ਜਗਬਾਣੀ TV ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪ੍ਰੋਗਰਾਮ ਨੇਤਾ ਜੀ ਸਤਿ ਸ਼੍ਰੀ ਅਕਾਲ 'ਚ ਸਵਾਗਤ ਹੈ। ਅੱਜ ਅਸੀਂ ਪਹੁੰਚੇ